ਵਾਹਿਗੁਰੂ ਸਾਹਿਬ ਜੀਓ ਪ੍ਰਭ ਭਾਵੈ ਮਾਨੁਖ ਗਤ ਪਾਵੈ ਪ੍ਰਭ ਭਾਵੈ ਤਾਂ ਪਾਥਰ ਤਰਾਵੈ ਪ੍ਰਭ ਭਾਵੈ ਮਾਨੁਖ ਗਤ ਪਾਵੈ ਪ੍ਰਭ ਭਾਵੈ ਤਾਂ ਪਾਥਰ ਤਰਾਵੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਜੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਹਿਬ ਸਿੰਘ ਜੀ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜਿਉਣ ਗਰਭ ਨਾ ਆਇਓ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਚੱਲ ਰਹੀ ਰਲੀਵਾਰ ਕਥਾ ਸ੍ਰੀ ਸੁਖਮਨੀ ਸਾਹਿਬ ਜੋ ਸਾਨੂੰ ਬਹੁਤ ਹੀ ਸਤਿਗੁਰੂ ਮਹਾਰਾਜ ਨੇ ਸੁਖੈਨ ਸੌਖੀ ਬਾਣੀ ਬਖਸ਼ਿਸ਼ ਕੀਤੀ ਹੈ ਸਾਰਿਆਂ ਨੂੰ ਇਹਦੇ ਅਰਥ ਵੀ ਆਉਂਦੇ ਹਨ ਕਿਉਂਕਿ ਅਰਥ ਬੜੇ ਸੌਖੇ ਹਨ ਮਨ ਦੇ ਵਿੱਚ ਅਤੇ ਮੁੱਖ ਦੇ ਵਿੱਚ ਸਤਿਗੁਰੂ ਜਿਵੇਂ ਫਰਮਾਉਂਦੇ ਹਨ ਮਨ ਸਾਚਾ ਮੁੱਖ ਸਾਚਾ ਸੋਏ ਸਾਡੇ ਜ਼ਬਾਨ ਦੇ ਉੱਤੇ ਤਾਂ ਬਹੁਤ ਪਾਠ ਹੁੰਦਾ ਹੈ ਪਰ ਮਨ ਦੇ ਵਿੱਚ ਉਹਦੀ ਜਿਹੜੀ ਵਿਚਾਰ ਹੈ ਉਹ ਨਾਲ ਨਾਲ ਨਹੀਂ ਹੋ ਸਕਦੀ ਕਿਉਂਕਿ ਆਪਾਂ ਨੂੰ ਕਾਹਲੀ ਹੁੰਦੀ ਹੈ ਸੋ ਕਾਹਲੀ ਹੋਣ ਕਰਕੇ ਹਰੇਕ ਬੰਦਾ ਛੇਤੀ ਛੇਤੀ ਪਾਠ ਨੂੰ ਮੁਕਾਉਣ ਦਾ ਯਤਨ ਕਰਦਾ ਹੈ ਫਿਰ ਵਿਚਾਰ ਸਾਡੀ ਜਿਹੜੀ ਹੁੰਦੀ ਹੈ ਉਹ ਰਹਿ ਜਾਂਦੀ ਹੈ ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਜਿਹੜੀ ਬਖਸ਼ਿਸ਼ ਕੀਤੀ ਹੈ ਦੋ ਵੱਡੀ ਕਿਰਪਾ ਕੀਰਤਨ ਅਤੇ ਕਥਾ ਕੀਰਤਨ ਦਾ ਇੱਕ ਸ਼ਬਦ ਹੀ ਬੜੇ ਪਿਆਰ ਨਾਲ ਜੇ ਮਨ ਦੇ ਨਾਲ ਜੁੜ ਕੇ ਕਰੀਏ ਤਾਂ ਬਹੁਤ ਕਿਰਪਾ ਹੁੰਦੀ ਹੈ ਹੁਣੇ ਆਪਾਂ ਸ਼ਬਦ ਸਰਵਣ ਕਰ ਰਹੇ ਸੀ ਸਤਿਗੁਰੂ ਮਹਾਰਾਜ ਉਸ ਸ਼ਬਦ ਦੇ ਦੁਆਰਾ ਮਨ ਨੂੰ ਹੀ ਸਮਝਾ ਰਹੇ ਸੀ ਕਿਉਂਕਿ ਸਤਿਗੁਰੂ ਜੀ ਨੇ ਸਰੀਰ ਨੂੰ ਜਿਹੜਾ ਉਪਦੇਸ਼ ਬਾਣੀ 'ਚ ਦਿੱਤਾ ਹੈ ਕਾਫੀ ਕਿਤੇ ਕਿਤੇ ਸਰੀਰ ਨੂੰ ਉਪਦੇਸ਼ ਦਿੱਤਾ ਹੈ ਸਰੀਰਾ ਮੇਰਿਆ ਪਰ ਜੇ ਦੇਖੀਏ ਵਿਚਾਰ ਕੇ ਮਨ ਨੂੰ ਉਪਦੇਸ਼ ਜ਼ਿਆਦਾ ਦਿੱਤਾ ਗਿਆ ਹੈ ਮਨ ਮੇਰਿਆ ਆਵਾਗੌਣ ਸੰਸਾਰ ਹੈ ਇਹ ਮਨ ਮੇਰਿਆ ਤੂੰ ਸਦਾ ਹੋਵਾ ਨਾਨੇ ਸੁਣ ਮਨ ਮਿੱਤਰ ਪਿਆਰਿਆ ਮਿਲ ਵੇਲਾ ਇਹ ਜਿੱਥੇ ਕਿੱਥੇ ਜ਼ਿਆਦਾ ਤੌਰ ਮਨ ਨੂੰ ਹੀ ਮਹਾਰਾਜ ਸੱਚੇ ਪਾਤਸ਼ਾਹ ਨੇ ਸਮਝਾਵਾ ਕੀਤਾ ਹੈ ਮੇਰੇ ਵਿਚਾਰ ਅਨੁਸਾਰ ਜਾਂ ਆਪਣਾ ਤਜਰਬਾ ਵੀ ਹੈ ਪਹਿਲਾਂ ਜੇ ਸ਼ੁਰੂ ਕਰੀਏ ਇੱਕ ਪੰਗਤੀ ਤੋਂ ਹੀ ਮੰਨਣ ਕਰਨਾ ਸ਼ੁਰੂ ਕਰੀਏ ਇੱਕ ਪੰਗਤੀ ਦਾ ਮੰਨਣਾ ਹੀ ਬਹੁਤ ਵੱਡੀ ਗੱਲ ਹੈ ਪੜ੍ਹ ਲੈਣਾ ਸੁਣ ਲੈਣਾ ਮੰਨਣ ਕਰ ਲੈਣਾ ਜਿਹੜਾ ਮਹਾਰਾਜ ਨੇ ਬਚਨ ਕੀਤਾ ਹੈ ਮਨ ਮੇਰੇ ਆ ਤੂੰ ਸਦਾ ਰਹੋ ਹਰ ਨਾਮੇ ਹਰ ਨਾਮ ਰਹੋ ਤੂੰ ਮਨ ਮੇਰੇ ਦੁੱਖ ਸਭ ਵਿਸਾਰਨਾ ਇਹ ਵੀ ਹਲੇ ਦੋ ਪੰਗਤੀਆਂ ਜ਼ਿਆਦਾ ਨੇ ਇੱਕ ਪੰਗਤੀ ਵਿੱਚ ਜੇ ਜੁੜੀਏ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਮਹਾਰਾਜ ਜੀ ਕਹਿੰਦੇ ਨੇ ਮਨ ਨੂੰ ਸੰਬੋਧਨ ਕਰਦੇ ਹੋਏ ਕਿ ਤੂੰ ਪਰਮੇਸ਼ਰ ਨਾਲ ਸਦਾ ਜੁੜਿਆ ਰਹੇ ਇਸ ਤਰ੍ਹਾਂ ਕੀਰਤਨ ਦੇ ਰਾਹੀਂ
और सब तो पहला जी कथा इस करके गुरु साहब ने वचन किया कथा कीर्तन सुखदाई। कथा का भाव है कि वो अर्थ की जी विचार है, शब्द की विचार है, वो आप पहला सीख जाइए। साडा मन एक खुराक खाता है, वो बाणी के अंदर सतगुरु महाराज ने खुराक दसी मन की, ज्ञान का बढ़ता मन है, गुरबिन ज्ञान ना होए, ये ज्ञान का बढ़ा होया मन ही रह सकता। तो ज्ञान किनू कहते हैं, अर्थां जिहड़ी उहदी विचार है, वो अगर मन में एक पंक्ति की विचार भी बैठ जाती है तो भी बहुत वड्डी गल है। मन नू रोक के बाहर जाण तों एक जपजी साहब बड़े टका विच हौली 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 2 घंटे च कीता जावे, जे विचार विचार के मन बाहर ना जावे, जिथों बाहर गया जिन्नियां पंगतियां पौड़ियां छड़ियां उन्नियां पौड़ियां दोबारा ये मन नू कहो फेर पढ़, इन्नियां पौड़ियां इथों बेसोईयां ने। जदों असीं संपूर्ण जपजी साहब नूं सुण दा उद्यम कर लिया, प्रेमी बहुत ने विच बैठे संगतां च होर भी प्रेमी सुन रहे ने कथा, वो यही गल कहिंदे ने मैं रोज इन्नी बाणी पढ़दा पढ़ना। एक होर गल हुंदी है पर मन दे अंदर उहदी अर्थ दी विचार करदे रहना असल विच उहो वड्डी चीज। जे तुसीं पढ़ी जाओगे बाणी पढ़ी जाओ लाभ है। हाँ, एक पासे आपां कहीए कि पूर्ण लाभ किवें मिलेगा, सतगुरु कह रहे जे उही चीज बराबर रखो, मन साचा मुख साचा सोए। तीसरे साढ़े नेत्र सानूं खराब करते ने, अखां नूं आदत हुंदी बाहर देखण दी, बहुत छेती अंदर फोटो खिंच लैंदियां ने अखां, कैमरे का कम कर दियां। सतगुरु कहते ने आम इंसान बाहरले पासे नूं देखता रहिंदा है, बाहरली हर चीज़ का प्रभाव साढ़े उत्ते पैंदा रहिंदा नाल नाल। पर जिथे ब्रह्म का ज्ञान हिरदे च हुंदा है उत्थे कहिंदे ओ अवर न देखे किस दिन कोई, वो सारिआं नूं इक परमात्मा नूं देखदा है। ये प्रैक्टिकली चीज होनी चाहिए आ, गली बाती नहीं कि मैं कहता मैं आप भी ना करा तुहानू भी कह करो जी। पर सतगुरु कहिंदे इन गलों लमकाओ ना ज्यादा, अज विराग है मन के अंदर, त्याग है, कृपा है, जुड़िया है, हो सकता आने वाले समय में इन्ना विराग ना रहे, फिर पता नहीं कई बार विराग घट भी जाता मन च, त्याग भी घट जाता, लालच भी आ जाता। महाराज सच्चे पातशाह कहते हैं तुसी विराग नूं धारण करो अपने मन के अंदर और परमेश्वर के उत्ते यकीन करो। जो अज दस रहे गुरु अर्जन देव जी महाराज, ये एक खुराक है मन की जिहड़ी कथा। जो अर्थां का ज्ञान चंगी तरह हो जाए तो फिर इस तो उपरली स्टेज है कीर्तन की। फिर कीर्तन में जिहड़ा भी शब्द हौली हौली पढ़िया जाता है फिर मन उहदे विचार की खुराक नूं खाना शुरू करता है, बलवान हो जाता है। जो उहदे विच हुक्म किए जाते हैं उन्होंने हुक्मों नूं मनन लग पैंदा है। एक बार मन नूं नजर आ जाए कि मैनूं शांति आई है, टिकाऊ बनिया है, जो मैं लभदा सी उह मैनूं मिल गया है, जो अज तक मैनू पदार्थों च नहीं मिलया, पैसे विच नहीं मिलया, कपड़िया च नहीं मिलया, किसी चीज नहीं मिलया, वो अज मैनू बाणी नूं सुन के विचार के अंदर जिहड़ी टिकाओ ते शांति आई आ वो अज मैनू मिल गई है। इस करके असीं कथा दे विचार जरूरी समझदे हां। कथा की चीज है? बाणी दी विचार, बाणी विरलो विचार सी जे को गुरमुख होए, ये बाणी महापुरखी निज घर वासा होए।
मैं भी कोशिश करता मनन की, तुसी भी करो इन मनना। हुण कोई बंदा कहे कि रोज सुखमनी साहब ही पढ़ी जाओ, रोज आ बाणी ही पढ़ी जाए। बहुत साल पहला 1970 विच नरकधारियां ने गल कही अपनी किताबों के विच। इहदे पिछे एक शक्ति काम करती है जिहड़ी सारे तो यह गल कहाउंदी है, विरोधी ताकत है जिहड़ी हरेक बंदे तो यह गल सानूं कहा दिंदी। तीजे दिन नवां धर्म खड़ा हो जांदा है, झूठे गुरु उठ खड़दे ने और हरेक बंदा यह गल दे उत्ते। पहले ही औखा बाणी पढ़न तो हरेक इंसान बाणी पढ़न विच खुश नहीं, फिर गलत गाइड करन वाले बंदे राय से छड़दे आ बाणी दी की लोड़ है इन्नी दी, इह नाल कहिड़ा सुख मिलना, ਇਹ ਨਾਲ ਕਿਹੜਾ ਦੁੱਖ ਹਟ ਜਾਣੇ ਆ। ਆਪਾਂ ਜਦੋਂ ਕਿਸੇ ਬੰਦੇ ਨੂੰ ਮਿਲੀਏ, ਕੋਈ ਬੰਦਾ ਸਾਨੂੰ ਕੋਈ ਦੁੱਖ ਦੀ ਗੱਲ ਦੱਸਦਾ ਕਿ ਫਲਾਨਾ ਬੰਦਾ ਤਾਂ ਚੜ੍ਹਾਈ ਕਰ ਗਿਆ, ਗੱਲ ਹੀ ਸੁਣੀ ਹੈ, ਗੱਲ ਸੁਣਦੇ ਹੀ ਰੋਣ ਲੱਗ ਪਿਆ, ਕੀ ਹੋਇਆ, ਮੇਰੇ ਦਿਲ 'ਤੇ ਬੜੀ ਸੱਟ ਵੱਜੀ, ਅੱਖਰਾਂ ਨੂੰ ਸੱਟ ਮਾਰਤੀ। ਇੱਕ ਬੰਦਾ ਮਿਲਿਆ ਕਹਿੰਦਾ ਆਪਣੇ ਘਰ ਤੋਂ ਚੰਗੀ ਹੋਇਆ, ਜੇ ਖਾਸ ਕਰ ਕਿਸੇ ਨੂੰ ਵੀ ਤੇਰੇ ਘਰ ਬੇਟਾ ਹੋਇਆ ਤੂੰ ਇੱਥੇ ਤੁਰਿਆ, ਉਹਦੇ ਅੰਦਰ ਬੜੀ ਖੁਸ਼ੀ ਹੁੰਦੀ ਹੈ। ਅੱਖਰ ਕੌੜੇ ਅੱਖਰ ਵੀ ਨੇ, ਮਿੱਠੇ ਅੱਖਰ ਵੀ ਨੇ। ਡਾਕਟਰ ਇਹ ਪਹਿਲਾਂ ਚੀਜ਼ ਸਿੱਖਦੇ ਨੇ, ਮਰੀਜ਼ ਆਉਂਦਾ ਕਿੰਨਾ ਹੀ ਦੁਖੀ ਹੋਵੇ ਹੱਸ ਕੇ ਗੱਲ ਕਰਨਗੇ, ਉਹ ਇਹ ਤਾਂ ਮਾਮੂਲੀ ਗੱਲ ਹੈ, ਐਂ ਹੀ ਤੂੰ ਤਾਂ ਕਰੀ ਜਾ, ਐਂ ਹਟ ਜਾਣਾ, ਖਾਸ ਗੱਲ ਨਹੀਂ ਹੈਗੀ। ਇੰਨੇ ਨਾਲ ਢਾਸ ਹੋ ਜਾਂਦੀ। ਅੱਖਰ ਹੀ ਚੀਜ਼ ਹੈ ਜਿਹੜੀ ਸਾਡੇ ਮਨ ਦੇ ਉੱਤੇ ਪ੍ਰਭਾਵ ਪਾਉਂਦੇ। ਇੱਕ ਆਮ ਬੰਦੇ ਦੇ ਕਹੇ ਹੋਏ ਅੱਖਰ, ਇੱਕ ਬਜ਼ੁਰਗ ਸਾਨੂੰ ਸਿਰ 'ਤੇ ਹੱਥ ਰੱਖ ਕੇ ਬਜ਼ੁਰਗ ਕਹਿੰਦੇ ਪੁੱਤ ਸੁਖੀ ਰਹੋ, ਜਿਉਂਦਾ ਰਹੋ, ਇੰਨੇ 'ਚ ਹੀ ਖੁਸ਼ ਹੋ ਜਾਂਦੇ ਆਪਾਂ ਵੀ ਮੈਨੂੰ ਬਾਪੂ ਨੇ ਕਿਹਾ ਸੁਖੀ ਰਹੋ। ਸਾਡੀ ਨਾਨੀ ਦਾਦੀ ਮਾਂ ਸਾਡੀ ਜਦੋਂ ਸਾਨੂੰ ਕਹਿੰਦੀ ਹੈ ਲੰਬੀਆਂ ਉਮਰਾਂ ਹੋਣ ਤੇਰੀਆਂ, ਸਾਨੂੰ ਉਹ ਕਾਮਨਾ ਕਰਦੀ ਹੈ ਤੈਨੂੰ ਵਿੱਦਿਆ ਦੇਵੇ ਪਰਮਾਤਮਾ, ਤੈਨੂੰ ਸਾਰਾ ਕੁਛ ਦੇਵੇ ਪਰਮਾਤਮਾ। ਉਹਦੇ 'ਚ ਆਪਾਂ ਸੁੱਖ ਅਨੁਭਵ ਕਰਦੇ ਹਾਂ, ਸੁੱਖ ਖਾਸ ਕਰ ਜਦੋਂ ਸਾਡੇ ਲਈ ਕੋਈ ਅਰਦਾਸ ਕਰ ਰਿਹਾ ਹੋਵੇ, ਸਾਡਾ ਨਾਂ ਲੈ ਕੇ ਕਹਿਣ ਮਹਾਰਾਜ ਇਹ ਫਲਾਨਾ ਬੰਦਾ ਇਹ 'ਤੇ ਕਿਰਪਾ ਕਰੋ, ਇਹਨੂੰ ਆਹ ਬਖਸ਼ੋ ਆਹ ਬਖਸ਼ੋ, ਅਸੀਂ ਖੁਸ਼ ਹੁੰਦੇ ਹਾਂ ਅੱਜ ਮੇਰੀ ਮਾਇਆ ਦੀ ਅਰਦਾਸ ਹੋਈ, ਮੇਰਾ ਕੰਮ ਕਾਰ ਚੱਲੇਗਾ। ਜੇ ਕੋਈ ਮਾੜਾ ਅੱਖਰ ਕਹਿ ਦੇਵੇ ਤਾਂ ਮਾੜਾ ਪ੍ਰਭਾਵ ਮਨ ਦੇ ਉੱਤੇ ਪੈਂਦਾ। ਇਹ ਜਿਹੜੇ ਜਿੰਨੇ ਅੱਖਰ ਨੇ ਸੁਖਮਨੀ ਸਾਹਿਬ ਦੇ ਜਾਂ ਗੁਰਬਾਣੀ ਦੇ, ਇਹ ਉਹਨਾਂ ਪਾਤਸ਼ਾਹ ਨੇ ਉਚਾਰਨ ਕੀਤੇ ਜੋ ਬ੍ਰਹਿਮੰਡਾਂ ਦੇ ਮਾਲਕ ਨੇ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜਿਉਣ ਗਰਭ ਨਾ ਆਇਓ। ਬਹੁਤ ਵਿਚਾਰ ਦੀ ਪੰਕਤੀ, ਤਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪ੍ਰਤੱਖ ਹਰ। ਇਹ ਤੱਤੀਆਂ ਤਵੀਆਂ 'ਤੇ ਬੈਠਣ ਵਾਲੇ ਸ਼ਾਂਤੀ ਦੇ ਪੁੰਜ, ਇਹਤੋਂ ਵੱਡਾ ਸਤਿਗੁਰੂ ਮਹਾਰਾਜ ਨੂੰ ਪੁੱਛਿਆ ਮੀਆਂ ਮੀਰ ਨੇ, ਮਹਾਰਾਜ ਆਪ ਨੂੰ ਦੁੱਖ ਹੁੰਦਾ ਹੋਵੇਗਾ ਤੱਤੀ ਤਵੀ 'ਤੇ ਬਹਿ ਕੇ। ਸਤਿਗੁਰੂ ਕਹਿੰਦੇ ਨਹੀਂ, ਜਿਵੇਂ ਮਖਮਲੀ ਗੱਦਿਆਂ 'ਤੇ ਘਰ ਬਹਿੰਦੇ ਸੀ, ਇੱਥੇ ਵੀ ਸੁੱਖ ਅਨੁਭਵ ਹੋ ਰਿਹਾ। ਉਹ ਸਤਿਗੁਰੂ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਿਰਤਾਜ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ, ਸਰੋਵਰ ਰਚੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਰਚਿਆ, ਜਿਨ੍ਹਾਂ ਨੇ ਸਾਡੇ ਲਈ ਇੰਨਾ ਕੁਛ ਕੀਤਾ, ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਮੁੱਖ ਵਿੱਚੋਂ ਇੱਕ ਸਿਰਫ ਇੱਕ ਵਚਨ ਨਿਕਲ ਜਾ ਕਿਸੇ ਵਾਸਤੇ ਨਿਕਲ ਜਾਵੇ, ਉਹ ਬਹੁਤ ਸੁੱਖ ਅਨੁਭਵ ਕਰਦਾ। ਜਦੋਂ ਸਤਿਗੁਰੂ ਜੀ ਕਿਤੇ ਕਿਸੇ ਸਿੱਖ 'ਤੇ ਖੁਸ਼ ਹੋ ਕੇ ਕਹਿ ਦਿੰਦੇ ਸੀ ਨਿਹਾਲ ਨਿਹਾਲ ਨਿਹਾਲ, ਜਾਂ ਤੇਰੀਆਂ 21 ਗੁਣਾਂ ਤਰਨਗੀਆਂ, ਉਹ ਵਚਨ ਕਦੇ ਖਾਲੀ ਨਹੀਂ ਗਿਆ। ਫਿਰ ਉਹਦੀਆਂ 21 ਗੁਣਾਂ ਤਰਦੀਆਂ ਹੀ ਤਰਦੀਆਂ ਨੇ, ਨਿਹਾਲ ਹੁੰਦਾ ਹੀ ਹੁੰਦਾ। ਇੱਕ ਵਾਰੀ ਮੁੱਖ 'ਚੋਂ ਕਹਿ ਦਿੰਦੇ ਜਾਂ ਅੰਮ੍ਰਿਤ ਵੇਲਾ ਬਖਸ਼ਿਆ, ਮੁੜ ਕੇ ਟਲਦਾ ਹੀ ਨਹੀਂ, ਉਹ ਅੰਮ੍ਰਿਤ ਵੇਲੇ ਆਪੇ ਜਾਗ ਆਉਣ ਲੱਗ ਜਾਂਦੀ। ਸਤਿਗੁਰ ਦਾ ਬਚਨ ਜਿਹੜਾ ਹੈ ਉਹ ਇੱਕੋ ਵਾਰ ਹੀ ਕਿਰਪਾ ਕਰ ਦਿੰਦਾ। ਇਹ ਜਿਹੜੇ ਬਚਨ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਸੁਖਮਨੀ ਸਾਹਿਬ ਦੇ ਉਚਾਰਨ ਕੀਤੇ ਨੇ, ਇਹ ਉਹੀ ਬਚਨ ਨੇ। ਇਹਨਾਂ ਨੂੰ ਪੜ੍ਹਨ ਦੇ ਨਾਲ, ਵਿਚਾਰਨ ਦੇ ਨਾਲ, ਪੜ੍ਹਦਿਆਂ ਪੜ੍ਹਦਿਆਂ ਆਪਣੇ ਮਨਾਂ ਦੇ ਵਿੱਚ ਸੁੱਖ ਅਨੁਭਵ ਹੁੰਦਾ।
ਜਦੋਂ ਵੀ ਮਨ ਸਾਡਾ ਉਲਝਦਾ ਹੈ, ਟੈਨਸ਼ਨ 'ਚ ਹੁੰਦਾ ਹੈ, ਕਦੇ ਕੋਈ ਗੱਲ ਹੁੰਦੀ ਹੈ, ਦੁਖੀ ਹੁੰਦੇ ਹਾਂ ਆਪਾਂ, ਕੋਈ ਵੀ ਜ਼ਿੰਦਗੀ ਦੀ ਮੁਸੀਬਤ ਵੇਲੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਨੂੰ ਹੌਲੀ ਹੌਲੀ ਵਿਚਾਰ ਕੇ ਕਰੋ। ਇਹ ਤਾਂ ਡਾਕਟਰ ਨੇ ਅੱਜ ਕੱਲ੍ਹ ਟੈਨਸ਼ਨ ਵਾਲੇ ਡਾਕਟਰ ਸਾਈਕੋਲੋਜੀਕਲੀ ਸਾਹਮਣੇ ਬਿਠਾ ਕੇ ਬੰਦੇ ਨਾਲ ਵਿਚਾਰ ਸਾਂਝੇ ਕਰਦੇ ਨੇ, ਬੰਦੇ ਨੂੰ ਕਿੰਨਾ ਟੈਂਸ ਹੋਵੇ ਬਾਹਰ ਨਿਕਲਦੇ ਆ ਰਿਲੈਕਸ ਹੋਇਆ ਹੁੰਦਾ, ਖੁਸ਼। ਮੈਨੂੰ ਡਾਕਟਰ ਨੇ ਸਮਝਾਇਆ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਉਹ ਖੁਦ ਮੁੱਖ ਦੇਵਾ, ਕਾਟਾ ਜਮ ਕੀ ਫੰਦਾ। ਮਹਾਰਾਜ ਦੇ ਇਹ ਜਿਹੜੇ ਬਚਨ ਨੇ, ਗੁਰਬਾਣੀ ਦੇ ਬਚਨ ਨੇ, ਸਤਿਗੁਰੂ ਮਹਾਰਾਜ ਸਾਨੂੰ ਦੁੱਖ ਤੋਂ ਮੁਕਤ ਕਰਦੇ ਨੇ। ਬਾਣੀ ਨੂੰ ਸਰਵਣ ਕਰਨ ਦੇ ਨਾਲ ਬਾਣੀ ਕੀ ਚੀਜ਼ ਹੈ, ਬਾਣੀ ਆਤਮਕ। ਸਤਿਗੁਰ ਦਸਵੇਂ ਪਾਤਸ਼ਾਹ ਨੇ ਕਿਹਾ ਮੇਰੀ ਆਤਮਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਮੇਰੇ ਦਰਸ਼ਨ ਕਰਨੇ ਹੋਣ ਪੰਜ ਪਿਆਰੇ ਹਨ, ਸਹਿਬ ਸਹਿਬ ਜੈ ਪੰਚੋ ਮਿਲੇ ਮਮ ਸਰੂਪ ਤੈ ਜਾਨੋ ਭਲੇ। ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਵਿੱਚ ਵੀ ਮੈਂ ਬੈਠਦਾ ਹਾਂ, ਸੰਗਤ ਮੇਰਾ ਰੂਪ ਹੈ, ਸਤਿਗੁਰੂ ਮਹਾਰਾਜ ਜੀ ਦੱਸਦੇ ਨੇ। ਇਸ ਕਰਕੇ ਆਪਾਂ ਸਾਰੇ ਜਾਣੇ ਇਹ ਵਿਚਾਰ, ਆਪਣੇ ਨਿੱਜੀ ਵਿਚਾਰ ਕਦੇ ਕਦੇ ਕੋਈ ਬੰਦਾ ਦੇ ਜਾਂਦਾ ਹੁੰਦਾ ਕਿ ਬਾਣੀ ਪੜ੍ਹਨ ਦਾ ਕੀ ਫਾਇਦਾ, ਸੁਖਮਨੀ ਸਾਹਿਬ ਨੇ ਕਿਹੜਾ ਸੁੱਖ ਦੇਣਾ, ਨਹੀਂ ਦਿੰਦਾ। ਪ੍ਰੈਕਟੀਕਲੀ ਹੈ ਸਾਡੀ ਜ਼ਿੰਦਗੀ ਸਿਰਫ ਪ੍ਰੈਕਟੀਕਲ 'ਤੇ ਚੱਲਦੇ ਹਾਂ, ਅਸੀਂ ਕਿਤਾਬਾਂ 'ਚ ਘੱਟ ਹੀ ਪੜ੍ਹਦੇ ਹਾਂ। ਹਾਂ, ਮੈਂ ਇਹ ਗੱਲ ਕਹਾਂ ਕਿ ਅਗਰ ਬਹੁਤ ਦੁਖੀ ਹੈ ਕੋਈ ਤਾਂ ਵਿਚਾਰ ਕੇ ਸੁਖਮਨੀ ਸਾਹਿਬ ਨੂੰ ਪੜ੍ਹੇ ਤਾਂ ਟੈਨਸ਼ਨ ਦੂਰ ਹੁੰਦੀ ਹੈ, ਸੁੱਖ ਮਿਲਦਾ, ਬੜੀ ਕਿਰਪਾ ਹੁੰਦੀ ਹੈ। ਨਾਮ ਦੀ ਦਾਤ ਵੀ ਸੁਖਮਨੀ ਸਾਹਿਬ ਬਖਸ਼ਿਸ਼ ਕਰਦੇ। ਸਤਿਗੁਰੂ ਆਓ, ਸਤਿਗੁਰੂ ਫਰਮਾਉਂਦੇ ਹਨ, ਜਿਵੇਂ ਗੁਰੂ ਅਰਜਨ ਦੇਵ ਜੀ ਤੱਤੀਆਂ ਤਵੀਆਂ ਦਾ ਧਿਆਨ ਧਰੋ, ਕਿਵੇਂ ਬੈਠੇ ਸੀ ਉੱਥੇ, ਸੁੱਖ ਦੇ ਵਿੱਚ ਤੱਤਾ ਰੇਤਾ ਸੀ, ਇਸ ਵਿੱਚ ਪਵਾਇਆ, ਸ਼ਹੀਦੀਆਂ ਪਾਈਆਂ, ਉਹਨਾਂ ਸਤਿਗੁਰਾਂ ਨੇ ਇਹ ਬਚਨ ਲਿਖੇ ਨੇ, ਕਿਸੇ ਆਮ ਬੰਦੇ ਨੇ ਨਹੀਂ ਹੈਗੇ। ਸਤਿਗੁਰੂ ਮਹਾਰਾਜ ਦੀ ਇਹ ਧੁਰਕੀ ਬਾਣੀ ਹੈ, ਦਰਗਾਹੀ ਬਾਣੀ ਹੈ, ਆਤਮਕ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਤਮਕ ਜੋਤ ਹੈ, ਬਾਣੀ ਦਾ ਸੰਬੰਧ ਆਤਮਾ ਨਾਲ ਹੈ, ਆਤਮਾ ਦੇ ਉੱਤੇ ਪ੍ਰਭਾਵ ਪਾਉਂਦੇ। ਜਿਵੇਂ ਸੂਰਜ, ਅਸਮਾਨ ਦੇ ਵਿੱਚ ਸੂਰਜ ਹੈ, ਬਹੁਤ ਵੱਡੀ ਤਾਕਤ ਹੈ ਸੂਰਜ, ਸੂਰਜ ਨਾਲ ਹੀ ਸਾਰਾ ਸੋਲਰ ਸਿਸਟਮ ਚੱਲਦਾ, ਕਿੰਨੀਆਂ ਦੁਨੀਆਂ ਅੰਦਰ ਘੜੀਆਂ ਸੂਰਜ ਦੀ ਤਾਕਤ ਨਾਲ ਹੀ ਚੱਲਦੀਆਂ, ਕਿੰਨੀਆਂ ਗੱਡੀਆਂ, ਕਿੰਨੀਆਂ ਲਾਈਟਾਂ, ਇੱਕ ਸੂਰਜ ਦੇ ਨਾਲ ਹੀ ਕਿੰਨੀਆਂ ਰੁੱਤਾਂ ਬਦਲਦੀਆਂ ਨੇ। ਸੂਰਜ ਇੱਕੋ ਰੁੱਤਾਂ ਨੇਕ, ਨਾਨਕ ਕਰਤੇ ਕੇ ਕੇਤੇ ਵੇਸ਼, ਮਹਾਰਾਜ ਕਹਿੰਦੇ ਨੇ। ਇਸ ਤਰ੍ਹਾਂ ਜਿਵੇਂ ਸੂਰਜ ਦਾ ਪ੍ਰਭਾਵ ਸਾਰੀ ਦੁਨੀਆਂ ਦੇ ਵਿੱਚ, ਪਤਾ ਨਹੀਂ ਕਿੰਨੇ ਸੋਲਰ ਸਿਸਟਮ ਘਰਾਂ ਦੇ ਉੱਤੇ ਵੀ ਚਲਾਉਂਦਾ, ਇਸੇ ਤਰ੍ਹਾਂ ਉਹ ਪਰਮੇਸ਼ਰ ਦਾ ਜਿਹੜਾ ਪ੍ਰਕਾਸ਼ ਹੈ, ਉਹ ਸੋਲਰ ਸਿਸਟਮ ਹੈ ਸਾਰਾ ਹੀ, ਉਹ ਉਸੇ ਤਰ੍ਹਾਂ ਹੀ ਕੰਮ ਕਰਦਾ ਹੈ। ਇਹ ਜਿਹੜੀ ਬਾਣੀ ਹੈ, ਇਹ ਬਾਣੀ ਦੇ ਵਿੱਚ ਇੱਕ ਤਾਕਤ, ਆਪਾਂ ਰੋਜ਼ ਅਰਦਾਸ ਵਿੱਚ ਗ੍ਰੰਥੀ ਸਿੰਘ ਕਹਿੰਦੇ ਨੇ, ਆਪਾਂ ਵੀ ਕਹਿੰਦੇ ਹਾਂ ਕਿ ਦਸਾਂ ਗੁਰਾਂ ਦੀ ਜਾਗ ਦੀ ਜੋਤ, ਜਾਗ ਦੀ ਜੋਤ, ਉਹ ਜਿਹੜੀ ਦਸਵੇਂ ਪਾਤਸ਼ਾਹ ਨੇ ਕਹੀ ਆ, ਜਾਗਤ ਜੋਤ ਜਪੈ ਨਿਸ ਬਸਰ ਰਾਤ ਦਿਨ, ਇਹ ਬਿਨਾਂ ਮਨ ਨੈਕ ਨਾ ਅੰਨ ਮਰਤਾ ਮਾਤਰ ਵੀ ਹੋਰ ਨਾ ਲਿਆ। ਉਹ ਜਿਹੜੀ ਸਤਿਗੁਰੂ ਕਹਿੰਦੇ ਪੂਰਨ ਜੋਤ ਜਗ੍ਹਾ ਘੱਟ ਮੈਂ ਤਬ ਖਾਲਸਤਾ ਹੈ ਖਾਲਸ ਜਾਣਾ, ਉਹ ਦੇਖਣ ਨੂੰ ਇਹ ਅੱਖਰ ਜਿਵੇਂ ਲੱਗਦੇ ਨੇ ਇਸ ਤਰ੍ਹਾਂ ਦੇ ਨਹੀਂ ਹਨ, ਇਹਨਾਂ ਅੱਖਰਾਂ ਵਿੱਚ ਤਾਕਤ ਹੈ। ਜਿਵੇਂ ਨਕਲੀ ਨੋਟ ਆਪਣੀ ਥਾਂ ਹੁੰਦਾ, ਅਸਲੀ ਨੋਟ ਆਪਣੀ ਥਾਂ ਦਾ, ਅਸਲੀ ਨੋਟ ਵਿੱਚ ਸੱਤਾ ਹੁੰਦੀ ਹੈ, ਨਕਲੀ ਨੋਟ ਹੱਥ 'ਚ ਫੜਿਆ ਉਹਦਾ ਕੀ ਹਾਲ ਹੁੰਦਾ ਆਪਾਂ ਨੂੰ ਪਤਾ ਕੀ ਹੁੰਦਾ। ਸਤਿਗੁਰੂ ਦੀ ਬਾਣੀ ਵਿੱਚ ਇੱਕ ਅੰਦਰੂਨੀ ਚੀਜ਼ ਜਿਹਨੂੰ ਕਹਿੰਦੇ ਸੱਤਾ, ਪਾਵਰ ਬ੍ਰਹਮ ਦੀ ਸੱਤਾ ਇਹਦੇ ਵਿੱਚ ਕੰਮ ਕਰਦੀ ਹੈ। ਆਪਾਂ ਇਸੇ ਕਰਕੇ ਮੱਥਾ ਟੇਕਦੇ ਹਾਂ ਸਤਿਗੁਰੂ ਮਹਾਰਾਜ ਨੂੰ ਕਿ ਜਿੰਨੇ ਸਤਿਗੁਰੂ ਮਹਾਰਾਜ ਸੂਰਜ ਦੀ ਤਰ੍ਹਾਂ ਕਰੋੜਾਂ ਸੂਰਜਾਂ ਵਾਂਗੂ ਪ੍ਰਕਾਸ਼ ਦੇ ਰਹੇ ਨੇ, ਸਾਡੇ ਅੰਦਰ ਜਿਹੜਾ ਪ੍ਰਕਾਸ਼ ਹੈ ਆਪਾਂ ਜਦੋਂ ਆ ਕੇ ਮੱਥਾ ਟੇਕਦੇ ਹਾਂ ਸਤਿਗੁਰ ਦਾ, ਆਪਾਂ ਨੂੰ ਪ੍ਰਕਾਸ਼ ਮਿਲਦਾ ਹੈ। ਜਿਹੜੇ ਆਪਣੇ ਸਰੀਰ ਦੇ ਅੰਦਰ ਉਹ ਜੋਤ ਜਿਹੜੀ ਪਰਮਾਤਮਾ ਨੇ ਸਾਡੇ ਅੰਦਰ ਗਿਣਕਾ ਕੁ ਮਾਤਰ ਵਸਾਈ ਹੋਈ ਹੈ, ਜਿਹਦੇ ਨਾਲ ਸਾਰਾ ਸਰੀਰ ਤੁਰਿਆ ਫਿਰਦਾ, ਉਹ ਜੋਤ ਨੂੰ ਸੰਗਤ ਵਿੱਚ ਬੈਠ ਕੇ ਹੋਰ ਜ਼ਿਆਦਾ ਤਾਕਤ ਮਿਲਦੀ, ਮੱਥਾ ਟੇਕਣ ਨਾਲ ਹੋਰ ਜ਼ਿਆਦਾ ਕਿਰਪਾ ਹੁੰਦੀ, ਬਾਣੀ ਪੜ੍ਹਨ ਨਾਲ
ਉਹ ਹੌਲੀ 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 ਦੇਖਣ ਨੂੰ ਇਹੀ ਚੀਜ਼ ਲੱਗਦੀ ਵੀ ਇਹ ਕਿਵੇਂ ਪਾਵਰ ਹੁੰਦੀ, ਪਰ ਇਹ ਪ੍ਰੈਕਟੀਕਲ ਨਾਲ ਹੀ ਸਾਰਾ ਕੁਛ ਹੁੰਦਾ। ਇਹ ਬਾਣੀ ਦੇ ਅੰਦਰ ਪ੍ਰਭਾਵ ਹੀ ਐਸਾ ਹੈ, ਬਾਣੀ ਪੜ੍ਹਨ ਨਾਲ ਆਪਣੇ ਆਪ ਹੀ ਜਿਹੜੀ ਕਿਰਪਾ ਹੁੰਦੀ ਆ, ਅਦਿੱਖ ਸ਼ਕਤੀ ਕਹਿੰਦੇ ਨੇ, ਅਦਿੱਖ ਸ਼ਕਤੀ ਪ੍ਰਾਪਤ ਹੁੰਦੀ ਆ, ਆਤਮਕ ਬਲ ਮਿਲਦਾ ਹੈ। ਅਖੰਡ ਕੀਰਤਨ ਤਿੰਨ ਭੋਜਨ ਚੂਰਾ ਲਿਖਿਆ ਜਿਹੜਾ ਮਾਲ ਥਾਲ ਵਿੱਚ ਤਿੰਨ ਵਸਤੂ ਪਇਓ ਸਤ ਸੰਤੋਖ ਵੀ ਚਾਰੋ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੁਧਾਰ। ਜੇ ਕੋ ਖਾਵੈ ਜੇ ਕੋ ਭੁੰਜੈ ਹਜ਼ਮ ਵੀ ਕਰੇ ਤਿਸ ਕਾ ਹੋਏ ਉਧਾਰੋ। ਇਹ ਵਸਤ ਤਜੀ ਨਹੀਂ ਜਾ ਨਿਤ ਨਿਤ ਰੱਖ ਔਰ ਧਾਰੋ। ਨਿਤ ਨਿਤ ਮਹਾਰਾਜ ਨੇ ਇਹ ਨਿਤ ਨਿਤ ਅੱਖਰ ਬਾਣੀ ਅੰਦਰ ਕਈ ਜਗ੍ਹਾ ਵਰਤਿਆ। ਸਤਿਗੁਰੂ ਕਹਿੰਦੇ ਨਿਤਨੇਮ ਅਨੁਸਾਰ ਨਿਤ ਅਨੁਸਾਰ ਰੋਜ਼ ਬਾਣੀ ਪੜ੍ਹਨੀ ਹੈ, ਰੋਜ਼ ਪਾਠ ਕਰਨਾ। ਕਰੋੜਾਂ ਗੁਰਦੁਆਰਿਆਂ ਵਿੱਚ ਲੱਖਾਂ ਥਾਵਾਂ ਦੇ ਉੱਤੇ ਕਰੋੜਾਂ ਸਥਾਨਾਂ 'ਤੇ ਸਾਰੇ ਸਵੇਰੇ ਉੱਠ ਕੇ ਕਿਉਂ ਕਰਦੇ ਨੇ ਪਾਠ, ਕਿਉਂ ਬਾਣੀ ਪੜ੍ਹਦੇ ਨੇ, ਕਿਉਂ ਆਸਾ ਦੀ ਵਾਰ ਹਰ ਜਗ੍ਹਾ ਹੁੰਦੀ ਹੈ, ਰਹਿ ਰਾਸ ਸੋਹਲੇ ਸਾਹਿਬ ਦਾ ਪਾਠ, ਸਹਿਜ ਪਾਠ, ਅਖੰਡ ਪਾਠ। ਉਹ ਅਦਿੱਖ ਤਾਕਤ ਸੰਸਾਰ ਨੂੰ ਰੋਕ ਕੇ ਬੈਠੀ ਹੈ, ਸੰਸਾਰ ਦਾ ਬਚਾਅ ਕਰ ਰਹੀ ਆ। ਉਹ ਜਿਹਨੇ ਕਰੋੜਾਂ ਸੂਰਜ, ਕਰੋੜਾਂ ਚੰਦਰਮਾ, ਕਰੋੜਾਂ ਤਾਰੇ ਬਣਾਏ ਨੇ, ਜਿਹਨੇ ਪੰਜੇ ਤੱਤ ਰਚੇ ਨੇ, ਉਹ ਨਿਰੰਕਾਰ ਪਰਮੇਸ਼ਰ ਜੀ ਦਾ ਇਹ ਪਾਵਨ ਮਹਾਂਵਾਕ ਹੈ। ਪ੍ਰਭ ਭਾਵੈ ਮਾਨੁਖ ਗਤ ਪਾਵੈ। ਜੇ ਪਰਮੇਸ਼ੁਰ ਨੂੰ ਭਾਵੇ ਤਾਂ ਇਹ ਇਨਸਾਨ, ਇਹ ਮਾਨੁੱਖ ਹੁੰਦਾ, ਮਾਨ ਦਾ ਖਾਧਾ ਹੋਇਆ ਹੰਕਾਰੀ ਬੰਦਾ ਨਾਮ ਜਪ ਕੇ ਗਤ ਪਾਵੈ। ਗਤ ਹੁੰਦੀ ਕਲਿਆਣ, ਮੁਕਤੀ ਨੂੰ ਪ੍ਰਾਪਤ ਕਰਦਾ। ਪਰਮੇਸ਼ੁਰ ਨੂੰ ਭਾ ਜਾਵੇ ਤਾਂ ਇਨਸਾਨ ਦੇ ਤਰਨ ਦਾ ਉਹ ਰਸਤਾ ਕੱਢ ਦਿੰਦੇ ਨੇ। ਸਤਿਗੁਰੂ ਕਹਿੰਦੇ ਨੇ ਜੇ ਕੋ ਗੁਰ ਤੇ ਬੇਮੁਖ ਹੋਵੇ ਮਿਲ ਸਤਿਗੁਰੂ ਮੁਕਤ ਨਾ ਪਾਵੇ, ਪਾਵੇ ਮੁਕਤ ਨਾ ਹੋਰਥ ਹੈ ਕੋਈ। ਪੁੱਛੋ ਵਿਦੇਖੀਆਂ ਜਾਏ ਗਿਆਨੀਆਂ ਨੂੰ ਪੁੱਛੋ, ਅਨੇਕ ਜੁਨੀ ਭਰਮੇ ਆਵੇ ਮਿਲ ਸਤਿਗੁਰੂ ਮੁਕਤ ਨਾ ਪਾਏ। ਫਿਰ ਮੁਕਤ ਪਾਏ ਲਾਭ ਚਰਨੀ, ਚਰਨਾਂ ਨਾਲ ਆ ਕੇ ਲੱਗਦਾ ਹੈ ਪੰਜਾਂ ਪਿਆਰਿਆਂ ਦੇ ਦੁਆਰਾ ਸਤਿਗੁਰੂ ਸ਼ਬਦ ਸੁਣਾਏ, ਸਤਿਗੁਰੂ ਉਪਦੇਸ਼ ਸੁਣਾਉਂਦੇ। ਫਿਰ ਕਹਿ ਨਾਨਕ ਵਿਚਾਰ ਦੇਖੋ, ਸਾਰੇ ਜਣੇ ਵਿਚਾਰ ਕੇ ਦੇਖੋ ਭਾਈ, ਮਿਣ ਸਤਿਗੁਰੂ ਮੁਕਤ ਨਾ ਪਾਏ। ਸਤਿਗੁਰੂ ਕਹਿੰਦੇ ਜੇ ਤੁਸੀਂ ਕਲਿਆਣ ਦੀ ਪ੍ਰਾਪਤੀ ਕਰਨੀ ਹੈ, ਜੇ ਪ੍ਰਭੂ ਨੂੰ ਭਾਵੈ, ਇਹ ਭਾਵੈ ਅੱਖਰ ਨੂੰ ਦੇਖੋ, ਤੀਰਥ ਨਹਾਵਾ ਜੇ ਤਿਸ ਭਾਵਾ, ਮਿਣ ਭਾਣੇ ਕੇ ਨਹਾਏ ਕਰੀ। ਕੋਈ ਵੀ ਆਪਾਂ ਕੰਮ ਕਰਦੇ ਹਾਂ ਜੇ ਪਰਮੇਸ਼ੁਰ ਨੂੰ ਭਾ ਜਾਵੇ ਤਾਂ ਹੀ ਹੈ। ਸਤਿਗੁਰੂ ਮਹਾਰਾਜ ਕਹਿੰਦੇ ਜਾਓ ਤਾਂ ਪ੍ਰੇਮ ਖੇਲਣ ਕਾ, ਜਾਓ ਸਿਰ ਤਲ ਤਲੀ ਗਲੀ ਮੁੜੀ ਆਓ, ਇਤ ਮਾਰਗ ਪੈਰ ਧਰੀਜੈ। ਉੱਥੇ ਇਹ ਬਚਨ ਕਰਦੇ ਸਿਰ ਦੀਜੈ ਪਰ ਕਾਣ ਨਾ ਦੀਜੈ। ਜੇ ਕਾਣ ਕਰ ਲਈ ਸਿਰ ਦੇ ਕੇ ਵੀ ਤਾਂ ਸਿਰ ਦਿੱਤਾ ਹੋਇਆ ਵੀ ਨਿਸਫਲ ਹੋ ਜਾਣਾ ਆਪਣਾ, ਫਿਰ ਨਹੀਂ ਪ੍ਰਮਾਣ ਕਰਦੇ ਉਹ ਤਾਂ ਪ੍ਰਭ ਭਾਵ ਹੈ। ਆਪਾਂ ਉਹੋ ਜਿਹਾ ਕੰਮ ਕਰੀਏ ਭਾਉਂਦਾ ਉਹਨੂੰ ਤਾਂ ਹੈ ਜੇ ਅਸੀਂ ਨਿਰਹੰਕਾਰ ਹੋ ਕੇ ਕਰੀਏ। ਪ੍ਰਭ ਭਾਵ ਹੈ ਤਾਂ ਪੱਥਰ ਤਰਾਵੈ, ਜੇ ਵਾਹਿਗੁਰੂ ਨੂੰ ਭਾ ਜਾਵੇ ਤਾਂ ਪੱਥਰਾਂ ਨੂੰ ਵੀ ਤਾਰ ਦਿੰਦਾ। ਡੁੱਬਦੇ ਪੱਥਰ ਤਾਰੇ, ਪਸ ਪ੍ਰੇਤ ਮੁਗਧ ਪੱਥਰ ਕਉ ਤਾਰੈ, ਪਾਹਣ ਪਾਰ ਉਤਾਰੈ। ਉਹ ਪਰਮੇਸ਼ੁਰ ਦੀ ਗੱਲ ਸਮਰੱਥਾ ਨੂੰ ਸਮਝੀ, ਉਹ ਤਾਰ ਸਕਦਾ ਹੈ, ਸਮਰੱਥਾ। ਧੰਨ ਗੁਰੂ ਨਾਨਕ ਸਾਹਿਬ ਨੇ ਕੀ ਨਹੀਂ ਤਾਰਿਆ, ਪੰਛੀ ਤਾਰੇ ਨੇ, ਪਸ਼ੂ ਤਾਰੇ ਨੇ, ਦਰਖਤ ਤਾਰੇ ਨੇ, ਜਿੱਥੇ ਵੀ ਉਹਨਾਂ ਨੇ ਕੀਰਤਨ ਕੀਤਾ ਹੈ। ਆਪਾਂ ਜੇ ਇੱਥੇ ਵੀ ਚਲੋ ਕੀਰਤਨ ਕਥਾ ਹੁੰਦਾ ਹੈ, ਗੁਰਦੁਆਰਾ ਸਾਹਿਬ ਸ਼ਾਂਤੀ ਆਉਂਦੀ ਹੈ, ਜਿੰਨਾ ਪੁਰਾਣਾ ਸਥਾਨ ਹੁੰਦਾ ਹੈ ਉੱਥੇ ਜਾ ਕੇ ਹਰਿਮੰਦਰ ਸਾਹਿਬ, ਇਸ ਤੋਂ ਕਿਤੇ ਜ਼ਿਆਦਾ ਸ਼ਾਂਤੀ ਆਉਂਦੀ। ਜਿੱਥੇ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਸਾਹਿਬ ਵਿੱਚ 14 ਸਾਲ ਤੱਕ ਤਪ ਕੀਤਾ, ਉੱਥੇ ਜਾ ਕੇ ਬੇਰੀ ਦੇ ਕੋਲ ਬੈਠ ਕੇ ਪਾਠ ਕਰੋ, ਟਿਕਾਓ ਬਣ ਜਾਂਦਾ ਮਨ ਦਾ, ਕਿਉਂਕਿ ਬਹੁਤ ਪੁਰਾਤਨ ਸਥਾਨ ਹੈ।
महाराज का स्थान है उत्थे बैठ के पाठ करिए तो टिकाऊ बनता है, क्योंकि उत्थे दी वाइब्रेशन जिहड़ी है वह साडे उपर पैंदी है, कृपा हुंदी है। सरोवर विच भी यही कृपा है, सतगुरु महाराज ने चरण पाए हुए ने सरोवर हरिमंदर साहब या सारे सरोवरों में चरण पाए हुए उन्हां ने। हरिमंदर साहब बारे देखो पहले पातशाह भी उत्थे आके सजदे रहे ने, जदों बनिया नहीं सी हरिमंदर साहब, दूजे भी आके सजदे रहे। उन्हां बाद तो जदों जाते होंगे सी तीजे पातशाह का पिंड लागे ही, वह भी सजदे रहे रस्ते च। इत्थे बेरियां का बाग सी विश्राम करना, चौथे पातशाह, पंजवें पातशाह, छेवें पातशाह, महाराज नौवें पातशाह, फिर जिन्हें सिख हुए ने अज तक सारे ने इत्थे सरोवर च इशनान किया, चरण पाए, इन्नी बाणी पढ़ी गई है। आपां एक बारी घरे सरूप लिया के कहने मेरा घर पवित्र हो गया, असी नवा घर पाया, घर पवित्र हो गया, संगत ने चरण पाते, रागी सिंघां ने कीर्तन किया, कथा की, तीन दिन पाठ होया, मेरा घर पवित्र हो गया। जिथे हर वक्त ही कीर्तन हुंदा है, जिथे हर वक्त ही कीर्तन हुंदा है, वो थां कितना पवित्र होगा। तो सतगुरु महाराज कहते ने गुरबाणी पढ़न दे नाल हौली हौली वो थां पवित्र होया क्यों, जिथे सुखमनी साहब उच्चारण किया है उत्थे जाके अज मत्था टेकिए बैठो, उत्थे इन्नी शांति है। असी जदों महाराज ने सानू मौका दिता सी उत्थे जाके असी बैठे रहना, छोटी उम्र सी 18-19 साल की उम्र च मैं जाके बैठना, उत्थे बड़े सोहने बेर लगे होंदे सी बैठना, सुखमनी साहब के पाठ बहुत संगत करदी है उत्थे आके, मन दा सब दा फुरना हुंदा, महाराज एक प्रसाद दे दो, बेर दे दो, एक मिठा जिहा, इन्हें सोच के बैठे रहना। बस 2 मिनट बाद एक बेर डिग पैंदा, ए लै भाई तेरी शरदा, उत्थों दा तां पत्ता भी सवाद है, बेर भी सवाद है। जिथे गुरु बैठ गए वो तो दुख भंजनी बेर ही बन गई, श्री हरिमंदर साहब बेर साहिब, ओनू ही बेर साहिब, बाकी दुनिया च करोड़ां बेरियां ने उन्होंने कहते, घोड़े बहुत ने पर नीला घोड़ा तां बाजां वाले पास, क्योंकि साहिब का नाम जिथे जुड़ जाता है उत्थे बहुत महानता बन जाती। जिन्ना जिन्ना सिखा का नाम जुड़िया साहिब के नाल, पंजा साहिब पत्थर का नाम बन गया। विचार के देखो सतगुरु कहते असी शब्द रूप धारिया, जिथे जाए वह मेरा सतगुरु सो थान सुहावा राम राज, इत्थे गुरु घर च साढ़े घर चरण पाते हैं। जे गुरु का शब्द हिरदे च वस जाए तो उत्थे भी यही कंडीशन हो जाती कि हरिमंदर यह शरीर है, यह शरीर भी हरिमंदर बन जाता। शब्द अंदर वसना चाहिए एक बार अभ्यास करके, पत्थर वर्गे बड़े बड़े पापी सज्जन ठग आदिक देवलूत आदिक किन्नियां नूं तारिया सतगुरु महाराज सच्चे पातशाह ने, प्रतख पत्थर भी तार दिते, जिस पत्थर ते बैठ गए वह भी तर गया, जिथे चरण पाते वह भी थां तर गए। कठोर हिरदे वाले जिहड़े पत्थर वर्गे ने उन्हां नूं भी संसार समुंदर चों सतगुरु तार दिंदे ने, डुबदे पत्थर तारे हां। प्रभ भाव है बिन सास ते राख है, परमेश्वर नूं जे भा जावे श्वास ना आते हो बंद, आप कही मर गया श्वास नहीं हूँ आते हैं, वो फिर भी कई बार बंदा ज्यौदा हो जाता। कई आप सुनते हैं कि पढ़िया च लैके गए सी उत्थे उठ के बैठा हो गया फलाना बंदा, बहुत लोग ऐसे। महाराज कहते हैं जे श्वास नहीं भी होंगे तो कई बार जे दयालता हो जाए श्वास दे भी देंगे ने, कोलों भी दे देंगे ने। तो इस करके सतगुरु महाराज कहते हैं कि परमेश्वर असल गल साडे भाउण दी नहीं है, परमेश्वर दे भाउण दी गल ते आओ, शरदा बनाओ मन दे अंदर, नास्तिकता नूं दूर करिए। वड्डा परमेश्वर, इन्ना वड्डा परमेश्वर है कि करोड़ां ब्रह्मांड, करोड़ां आकाश, पिछे कथा च आया सी कई कोट आकाश पाताल,
उत्थे तो जप जी साहब लिखा ना पाताल पाताल लख आगासा आगास, पातशाह ने होर भी खुलासा कर दिता है कोट ब्रह्मांड को ठाकुर स्वामी सर्व जिया का दाता रे। महाराज ने यह भी वचन हम कर दिता है कि कई कोट आगास पाताल, कई एक करोड़ नहीं कई करोड़ा ही ने यह उसकी माया है। वह बहुत पावरफुल परमेश्वर है, ताकतवर है, ओदी बाणी विच ही इन्नी ताकत है। बोल बाणी विच जे सुते सिद्ध वजन कर दिता मरदाना भुख लगी है, महाराज भुख तो बहुत लगी है, मरदाना आरीठे खा, महाराज तो जहर वर्गे कौड़े होंगे ने, यह तो दवाई के काम आ सकते हैं, यू मार के सुराख की तो दवाई बनती। महाराज कहते खा, शरदा वाला सी वचन मन के खाधा तो मिठा, महाराज ये मिठा कहते दूजे पास्यों खा, दूसरी साइड तो खाधा कौड़ा थू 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 करके थो, महाराज ये पासा मिठा है ये कौड़ा है, कहते मरदाना यह करतार ने मिठा करता, करतार की मर्जी है कौड़ा भी वह बना मिठा भी बना। अज भी संगत उतों प्रसाद लेके आदियां, कुकड़ियां मिठिया कर दतिया, कढ़ाणी साहब लुधियाने के कोल छेवें पातशाह जिथे चोला पिया बवंजा कलियां वाला जोड़ा पिया, निम मैं जाके खाधी टैसट की आप खा के रीठा ही मैं खा के देखी, निम का पत्ता मिठा छिलड़ मैं खाधा वह मिठा, फिर मैं घर आके निम का पत्ता दूजा खाधा, इन्ना कौड़ा मूँह इन्ना कौड़ा हो जाता है। सो सतगुरु महाराज कहते हैं ये तो वो भाण से है कि किसी के कौड़े सुभा मिठा भी उही कर देंगे ने, किसी के मिठे सुभा कौड़ा। महाराज कहते नदरों पट्ठी जे करे सुल्ताना काहो कराए का दर मंगन भिख ना पाए, ये तो वो अपनी मर्जा है, किसी को किधर न घुमा दे तो मर्जी वो। सतगुरु तो बहुत बेअंत ने, परमेश्वर बेअंत है। सतगुरु कहते हैं फिर बिना सुसा तो ही रख लें जे कोई शरदा ना आ जाए, प्रभ भाव है ता हर गुण भाख है, भाख है मतलब उचार है, जे प्रभु न भा जाए तो नास्तक बंदे जो सानू मिलते गुरुद्वारे चाहते आप दसते हैं पहला बहुत नास्तक सी, मैं गुरुद्वारे वालों कद सिर भी नहीं चुकाया, पता नहीं की महाराज ने कृपा की एकदम ही मन घूम गया मेरा, अमर छक लिया बाणी। लोग भी अगे एक जगह मैं गया से टाटा शहर पैंदा है बिहार के घाट शिला पैंदा छोटा जिहा, उत्थे सोना निकलता, एक बंदा कथा दे सब तो अगे बैठा, लोग मैं नहीं सी पता नहीं क्यों आके देखते, जेड़ा आवे पहले उत्थे उन्हूं देखे जरूर, देख के फिर पिछे बह जा करे। मैं क्या वो बंदा कौन सी जिसे वो देख दे, कहते ये बंदा आनंद कारज जिसे 45 साल पहले इस गुरुद्वारे च होए सी उदन आया सी गुरुद्वारे, ये अज 45 साल बाद मत्था टेकन आया, फिर उन्हें अमृत भी छक लिया। लोग कहते किवें बदल गया, कि प्रभु नूं पा गया तो हर गुण भख है, जे पत्थर नूं मोम बना सकते है, जो सतगुरु महाराज कह रहे तुम बाणी पढ़ी जाओ, मैं हूँ शब्द रूप होकर विचर रहा दुनिया सर्वव्यापक हाँ, मैं प्रैक्टिकल इस करके करता कि क्यों जवाब देना सौखा हो जाता, किसी भी फलों वाले दरखत के थले बैठ के पाठ तुम करी जाओ करी जाओ करी जाओ करी जाओ, वह फल खवा के देखो किसी को, कहते अजीब ही सवाल है, इन्ना सवाल कि कई घर में जाने प्रशादा तैयार कर दें मातावान भैन, वो कहने मैं ये तो इन्ने सुखमनी साहब किए कुछ ने इन्ने जप जी साहब किए, असं बार बार मंग के और सब्जी लेने आ बहुत स्वाद, ये किन्ना स्वाद बनाइए नहीं, लोग भी तो बना ही ने। वो कहने ने जिन्ना चिर आटा गुन्या मटर कढ़े ने यह किया उन्ना चिर ही पाठ होंगे रहे मूँह के पाठ, लंगर क्यों स्वाद बनता, लंगर पाठ अरदास बेनती। महाराज कहते बाणी का प्रभाव कि नहीं कौड़ा सुभाव हो बंदे का बाणी पढ़न हौली हौली, पर एक चीज याद रखियो जिन्हें बाणी मनो पढ़ी है मन तो विचार के पढ़ी है, ऐसा कई बंदे बहुत पाठ करते हो पर सुभाव हाले वह ही है,
ਠਾਕੁਰਾਂ ਨੇ ਉੱਥੇ ਬਾਣੀ ਨਹੀਂ ਲਾਈ, ਟੱਚ ਨਹੀਂ ਕੀਤੀ। ਸਤਿਗੁਰੂ ਬਾਣੀ ਅੰਦਰ ਕਹਿੰਦੇ ਨੇ, ਬਾਣੀ ਜੋ ਜੀਆ ਹੋ ਜਾਣਾ ਤਿਸ ਅੰਤਰ ਰਵੈ ਹਰਨਾਮਾ। ਇਹ ਜੀ ਚਿੱਤੋਂ ਬਾਣੀ ਕੋਈ ਪੜ੍ਹੇ ਉਹਦੇ ਅੰਦਰ ਆਪਣੇ ਆਪ ਰਵੈ ਹੁੰਦਾ, ਆਪਣੇ ਆਪ ਹੀ ਸਿਮਰਨ ਸ਼ੁਰੂ ਹੋ ਜਾਂਦਾ। ਗੁਰਬਾਣੀ ਪੜ੍ਹਦੇ ਹਾਂ, ਪੜ੍ਹਦਿਆਂ ਪੜ੍ਹਦਿਆਂ ਅੰਦਰ ਆਪੇ ਸਿਮਰਨ ਤਾਂ ਪਹਿਲਾਂ ਹੀ ਹੋ ਰਿਹਾ ਅੰਦਰ, ਪਰ ਗੁਰਬਾਣੀ ਨੇ ਐਸਾ ਸ਼ੁੱਧ ਕੀਤਾ ਹਿਰਦਾ। ਮਹਾਰਾਜ ਕਹਿੰਦੇ ਉਹ ਹਿਰਦਾ ਸ਼ੁੱਧ ਹੋ ਗਿਆ ਬਾਣੀ ਪੜ੍ਹਨ ਨਾਲ, ਅੰਦਰ ਸਿਮਰਨ ਆਪੇ ਹੀ ਹੋਣ ਲੱਗ ਪਿਆ। ਪ੍ਰਭ ਭਾਵੈ ਤਾਂ ਪਤਿਤ ਉਧਾਰੈ, ਪਤਿਤ ਪੱਤੇ ਨੂੰ ਟੁੱਟ ਕੇ ਡਿੱਗਿਆ ਹੋਇਆ ਦਰਖਤ ਨਾਲੋਂ ਪੱਤਾ ਟੁੱਟ ਕੇ ਸੁੱਕ ਜਾਂਦਾ, ਚੂਰਾ ਹੋ ਜਾਂਦਾ ਹੈ। ਇਉਂ ਪ੍ਰੇਰਿਤਾਂ ਕਰਦਾ ਜਿਹੜਾ ਪਤਿਤ ਹੋਇਆ ਹੋਇਆ ਇਨਸਾਨ ਹੈ, ਪਤਿਤ ਡਿੱਗੇ ਹੋਏ ਪਾਪੀ ਬੰਦੇ ਹੁੰਦੇ ਨੇ, ਬੇਅੰਤ ਪਾਪ ਕਰਨ ਵਾਲੇ ਇਨਸਾਨ, ਬੰਦਿਆਂ ਨੂੰ ਮਾਰਨ ਵਾਲੇ, ਜਾਨਵਰਾਂ ਨੂੰ ਮਾਰਨ ਵਾਲੇ, ਪਤਾ ਨਹੀਂ ਕਿਹੋ ਜਿਹੇ ਲੋਕ ਬੈਠੇ ਨੇ। ਸਦਨਾ ਕਸਾਈ ਸਤਿਗੁਰੂ ਮਹਾਰਾਜ ਨੇ ਦੇਖੋ ਕੈਸੀ ਕਲਾ ਵਰਤਾਈ ਪਰਮੇਸ਼ਰ ਨੇ ਕਿ ਸਦਨਾ ਕਸਾਈ ਸੁਧਰ ਗਿਆ। ਇੱਕ ਉਦੋਂ ਸੁਧਰਿਆ, ਇੱਕ ਮੈਨੂੰ ਬਟਾਲੇ ਲਾਗੇ ਪਿੰਡ 'ਚ ਬੈਠਾ ਬੰਦਾ, ਉਹ ਮੈਨੂੰ ਮਿਲਣ ਆਇਆ ਇੱਕ ਵਾਰ ਪਟਿਆਲੇ, ਜਿਹੜੇ ਨਾਲ ਬੰਦਾ ਲੈ ਕੇ ਆਇਆ ਸੀ, ਉਹ ਕਹਿੰਦੇ ਪਹਿਲਾਂ ਨਾ ਕਸਾਈ ਸੀ, ਇਹ ਬੱਕਰੇ ਬਹੁਤ ਵੱਢ ਕੇ ਵੇਚੇ। ਇਹ ਮੈਂ ਕਿਹਾ ਇੰਨੀ ਅਵਸਥਾ ਕਿਵੇਂ ਬਣ ਗਈ ਇਹਦੀ, ਹੁਣ ਅੱਖਾਂ ਮੀਚ ਕੇ ਐਂ ਦੱਸੀ ਜਾਂਦਾ ਸਾਰਾ ਕੁਛ। ਮੈਂ ਕਿਹਾ ਤੂੰ ਮੈਨੂੰ ਆਪ ਦੱਸ ਵੀ ਇਹ ਕਿੱਦਾਂ ਬਣਿਆ। ਕਹਿੰਦਾ ਮੇਰਾ ਪਿਤਾ ਵੀ ਕਸਾਈ ਸੀਗਾ, ਕਹਿੰਦਾ ਉਹ ਇੱਕ ਬੱਕਰਾ ਵੱਢਣ ਲੱਗਿਆ ਅਤੇ ਬੱਕਰੇ ਨੇ ਆਵਾਜ਼ ਦਿੱਤੀ, ਉਹ ਮੈਂ ਪੁਰਾਣਾ ਸਾਧੂ ਹੈ ਕਿ ਮੈਨੂੰ ਜੂਨ ਕੱਟ ਲੈਣ ਅਤੇ ਮੈਨੂੰ ਮਾਰਨਾ। ਕਹਿੰਦਾ ਮੇਰੇ ਪਿਓ ਨੇ ਉਹ ਗੱਲ ਸੁਣੀ ਨਹੀਂ, ਉਹ ਮਾਰਦਾ। ਕਹਿੰਦਾ ਉਹ ਮੇਰੇ ਪਿਓ ਨੂੰ ਚਿੰਬੜ ਗਿਆ। ਕਹਿੰਦਾ ਮੈਂ ਆਪਣੇ ਪਿਓ ਨੂੰ ਕਿਹਾ ਦੇਖਾਂ ਤਾਂ ਸਾਧ ਮੈਂ, ਕਹਿੰਦਾ ਮੈਨੂੰ ਚਿੰਬੜ ਕੇ ਦਿਖਾਓ, ਮੈਨੂੰ ਚਿੰਬੜ ਗਿਆ। ਕਹਿੰਦਾ ਜਦੋਂ ਮੈਂ ਹੁਣ ਕੋਈ ਮਾੜਾ ਕੰਮ ਕਰਦਾ ਮੇਰੀ ਐਸੀ ਘੰਡੀ ਮਰੋੜਦਾ, ਮੈਨੂੰ ਸਿੱਧੇ ਰਾਹ ਲਾ ਕੇ ਰੱਖਦਾ, ਮੈਂ ਨਾ ਹੁਣ ਮੀਟ ਖਾ ਸਕਦਾ ਨਾ ਮੈਂ ਸ਼ਰਾਬ। ਉਹ ਕਹਿ ਚੱਲ ਗੁਰਦੁਆਰੇ ਪੜ੍ਹ ਬਾਣੀ, ਸੁਣ ਬਾਣੀ। ਉਹ ਕਹਿੰਦਾ ਉਹ ਮੈਨੂੰ ਐਸਾ ਸਿੱਧਾ ਕੀਤਾ ਨਾ। ਕਹਿੰਦਾ ਹੁਣ ਇਹ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ, ਅੱਜ ਵੀ ਉਹ ਬੰਦਾ ਜਿਉਂਦਾ ਹੋਵੇ। ਕਿਉਂ ਤੁਸੀਂ ਬਹੁਤ ਦੂਰ ਬੈਠੀਆਂ ਸੰਗਤਾਂ ਬਾਹਰਲੇ ਦੇਸ਼ਾਂ 'ਚ, ਸ਼ੰਕਾ ਹੋ ਜਾਂਦੀ ਤੁਹਾਨੂੰ, ਹੁਣ ਵੀ ਆਪਾਂ ਉਹਦੇ ਨਾਲ ਗੱਲ ਕਰਾ ਸਕਦੇ ਜੇ ਫੋਨ 'ਤੇ ਪੁੱਛਣੀ ਹੋਵੇ ਗੱਲ। ਕਿਉਂਕਿ ਫਿਰ ਮੈਨੂੰ ਇਹ ਹੁੰਦਾ ਵੀ ਬਾਹਰਲੇ ਸੱਜਣ ਜਿਹੜੇ ਨੇ ਸੰਗਤਾਂ ਨੇ, ਉਹ ਕਹਿੰਦੇ ਇਹ ਕਿੱਦਾਂ ਹੋ ਗਿਆ, ਬੰਦਾ ਪਤਾ ਨਹੀਂ ਉਮੀਦ ਨਹੀਂ ਕਰਦਾ। ਮੈਂ ਕਹਿੰਦਾ ਵੀਡੀਓ ਹੀ ਬਣਾ ਲਵੇ ਬਸ, ਮੈਂ ਹਰੇਕ ਚੀਜ਼ ਦੀ ਆਪਣੇ ਫੋਨ 'ਤੇ ਵੀਡੀਓ ਬਣਾ ਦਿੰਦਾ, ਕੱਲ੍ਹ ਨੂੰ ਕੋਈ ਪੁੱਛ ਲਵੇ ਉਹਨੂੰ ਦਿਖਾ ਦੇਈਦਾ, ਸਾਹਮਣੇ ਭਾਈ ਦੇਖ ਲੈਂਦੇ। ਜਿਵੇਂ ਨਾਨਕਿਆਣਾ ਸਾਹਿਬ ਸੰਗਰੂਰ ਦੇ ਲਾਗੇ ਗੁਰੂ ਘਰ ਹੈ, ਪਹਿਲੇ ਪਾਤਸ਼ਾਹ ਦੇ ਛੇਵੇਂ ਪਾਤਸ਼ਾਹ ਦਾ, ਉੱਥੇ ਜਾਣਦੇ ਦਰਖਤ ਨੂੰ ਮਹਾਰਾਜ ਨੇ ਘੋੜਾ ਬੰਨਿਆ ਸੀ, ਸੰਗਤਾਂ ਇਕੱਠੀਆਂ ਹੋ ਕੇ ਆਈਆਂ। ਮਹਾਰਾਜ ਸਾਡੇ ਔਲਾਦ ਨਹੀਂ ਹੁੰਦੀ, ਸਤਿਗੁਰੂ ਕਹਿੰਦੇ ਵਿਸਾਖੀ ਵਾਲੇ ਦਿਨ। ਇਹ ਮਾਲਵੇ ਦੀ ਪੁਰਾਣੀਆਂ ਗੱਲਾਂ, ਜਦੋਂ ਲੋਕਾਂ ਕੋਲ ਪੈਸਾ ਨਹੀਂ ਸੀ ਹੁੰਦਾ, ਬਸ ਗੁੜ ਅਤੇ ਕਣਕ ਚੌਲ ਹੀ ਹੁੰਦੇ ਸੀ। ਮਹਾਰਾਜ ਕਹਿੰਦੇ ਵਿਸਾਖੀ ਵਾਲੇ ਦਿਨ ਜਿਹੜਾ ਇੱਥੇ ਭੇਲੀ ਚੜਾਊਗਾ ਆ ਕੇ ਗੁੜ ਦੀ ਵੱਡੀ ਸਾਰੀ, ਅਤੇ ਨਾਲ ਭਾਈ 125 ਰੁਪਈਆ ਆਪਣਾ ਮੱਥਾ ਟੇਕੂ, ਉਹਨੂੰ ਮਹਾਰਾਜ ਕਿਰਪਾ ਗੁਰੂ ਨਾਨਕ ਸਾਹਿਬ ਕਰਨਗੇ, ਚੰਗੀ ਦਾਤ ਬਖਸ਼ਣਗੇ। ਉਹ ਥੋੜ੍ਹਾ ਬਣਿਆ ਹੋਇਆ ਜੰਡ ਸਾਹਿਬ ਸੀ ਗੁਰੂ ਘਰ ਨਾਲ ਬਣਿਆ ਹੋਇਆ, ਉੱਥੇ ਮਹਾਰਾਜ ਦਾ ਦਸਵੇਂ ਪਾਤਸ਼ਾਹ ਦਾ ਇੱਕ ਗੁਰਜ ਵੀ ਪਿਆ। ਉਸ ਵਕਤ ਉਹ ਕਮੇਟੀ ਵਾਲਿਆਂ ਨੇ ਕੀਤਾ, ਜੰਡ ਵੱਢਤਾ, ਉੱਤੇ ਕਮਰਾ ਬਣਾ ਤਾ, ਕਹਿੰਦੇ ਐਵੇਂ ਲੋਕ ਦਰਖਤ ਨੂੰ ਮੱਥਾ ਟੇਕੀ ਜਾਂਦੇ ਆ। ਉਹ ਹੌਲੀ ਹੌਲੀ ਜੰਡ ਫੇਰ ਫੁੱਟ ਕੇ ਛੱਤ ਪਾੜ ਕੇ ਉੱਪਰ ਦੀ ਨਿਕਲ ਆਇਆ। ਫਿਰ ਇਹ ਦਸਵੇਂ ਮਹਾਰਾਜ ਛੇਵੇਂ ਪਾਤਸ਼ਾਹ ਨੇ ਉੱਥੇ ਨੂੰ ਗ੍ਰੰਥੀ ਸਿੰਘ ਨੂੰ ਦਰਸ਼ਨ ਦੇ ਕੇ ਰਾਤ ਨੂੰ ਕਿਹਾ, ਸਾਡਾ ਜੰਡ ਸਾਹਿਬ ਅਸੀਂ ਇੱਥੇ ਵਰ ਦਿੱਤਾ ਹੋਇਆ, ਤੁਸੀਂ ਇਹ ਕੱਟਤਾ, ਇਹਨੂੰ ਇੱਦਾਂ ਹੀ ਰਹਿਣ ਦਿਓ ਅਤੇ ਆਪਣਾ ਕਮਰਾ ਇੱਥੋਂ ਢਾ ਦਿਓ, ਸੰਗਤ ਨੇ ਇੱਥੇ ਆਉਣਾ ਦਰਸ਼ਨ ਕਰਨ, ਜੇ ਨਾ ਢਾਓਗੇ ਤੁਹਾਡਾ ਨੁਕਸਾਨ ਹੋਜੂ। ਫਿਰ ਨਾ ਕਿਹੋ ਸਨ, ਫਿਰ ਮੈਂ ਉਹਦੀ ਵੀਡੀਓ ਬਣਾ ਲਈ ਨਾਲ ਹੀ ਆਪਣੇ ਫੋਨ 'ਤੇ, ਨਾਲ ਮੈਂ ਉੱਥੇ ਸਾਰਾ ਪੜ੍ਹ ਕੇ ਸੁਣਾਇਆ। ਕਹਿਣ ਤੋਂ ਭਾਵ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਤਾਕਤਾਂ ਬਹੁਤ ਨੇ, ਦੁਨੀਆਂ ਦੇ ਅੰਦਰ ਬਹੁਤ ਕੁਛ ਦੇਖਿਆ ਹੋਇਆ, ਕੇਵਲ ਮੇਰੀਆਂ ਦੂਰੋਂ ਦੂਰੋਂ ਦੀਆਂ ਗੱਲਾਂ ਹੋਰ ਹੁੰਦੀਆਂ ਨੇ। ਇਸ ਕਰਕੇ ਸਤਿਗੁਰੂ ਕਹਿੰਦੇ ਜੇ ਵਾਹਿਗੁਰੂ ਨੂੰ ਭਾਵੇ ਤਾਂ ਬੰਦਾ ਤਾਂ ਕੀ ਜਾਨਵਰ ਵੀ ਗੁਣ ਗਾਉਣ ਲੱਗ ਜਾਂਦਾ। ਪ੍ਰਭ ਭਾਵੈ ਤਾਂ ਪਤਿਤ ਉਧਾਰ ਹੈ, ਆਪ ਕਰੈ ਆਪਨ ਵਿਚਾਰ ਹੈ, ਪਤਿਤ ਪਾਪੀਆਂ ਨੂੰ ਤਾਰ ਦਿੰਦਾ ਹੈ ਅਤੇ ਉਹ ਆਪਣੇ ਵਿਚਾਰ ਨੂੰ ਸਦਾ ਆਪ ਹੀ ਕਰਦਾ, ਹੋਰ ਕਿਸੇ ਪਾਸੋਂ ਸਲਾਹ ਨਹੀਂ ਲੈਂਦਾ।
ਬੇਲ ਵਜ਼ੀਰ ਵੱਡੇ ਧੀਰ ਧਰਮਾ ਗਾਮਾ ਲੱਖ ਅਪਾਰ ਜੀਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਕਿਸੇ ਦੀ ਸਲਾਹ ਨਹੀਂ ਲੈਂਦਾ, ਅੰਤ ਨਾ ਜਾਪਿਆ ਕਿਆ ਮਨ ਮੰਤਰ, ਮੰਤ ਦੀ ਸਲਾਹ ਇਹ ਨਹੀਂ ਪਤਾ ਲੱਗਦਾ ਉਹਦੇ ਮਨ ਚ ਕੀ ਆ, ਇਹ ਅੱਜ ਤੱਕ ਕੋਈ ਜਾਣ ਨਹੀਂ ਸਕਿਆ। ਮਹਾਰਾਜ ਕਹਿੰਦੇ ਨੇ ਉਹਦੇ ਮਨ ਦੇ ਅੰਦਰ ਕੀ ਹੈ ਇਹ ਆਪਾਂ ਨੂੰ ਨਹੀਂ ਪਤਾ ਹੈ। ਹਰ ਕੀ ਗੱਲੈ ਕੋ ਜਾਣੈ, ਜੋਗੀ ਜਤੀ ਤਪੀ ਪਛਹਾਰੇ ਔਰ ਬਹੁ ਲੋਕ ਸਿਆਣੇ। ਉਹਦੇ ਅੰਦਰ ਦੀ ਗੱਲ ਨੂੰ ਕੋਈ ਜਾਣ ਸਕਿਆ ਕਿ ਅੰਦਰ ਉਹਦੇ ਕੀ ਅੱਜ ਉਹਨੇ ਕੀ ਕਰਨਾ ਇਹ ਸਾਨੂੰ ਨਹੀਂ ਪਤਾ। ਮਾੜਾ ਜਿਹਾ ਬ੍ਰਹਮ ਗਿਆਨੀ ਜਿਹੜੇ ਨੇ ਉਹ ਇਸ਼ਾਰਾ ਜਿਹਾ ਦੇ ਛੱਡਦੇ ਨੇ, ਜਾਂ ਕਹਿੰਦੇ ਨੇ ਕਰਤੇ ਕੀ ਮਿਤ ਕਰਤਾ ਜਾਣਾ, ਕਹਿ ਜਾਣਾ ਗੁਰਸੂਰਾ ਜਾਂ ਗੁਰੂ ਸੂਰਮਾ ਜਾਣਦਾ। ਇਸ ਕਰਕੇ ਸਤਿਗੁਰੂ ਕਹਿੰਦੇ ਆਪ ਕਰੇ ਆਪਣ ਵਿਚਾਰ ਹੈ, ਉਹ ਕਿਸੇ ਤੋਂ ਸਲਾਹ ਨਹੀਂ ਲੈਂਦਾ, ਆਪਣੀ ਵਿਚਾਰ ਨਾਲ ਹੀ ਕੰਮ ਕਰਦਾ। ਦੋਮ ਨਾ ਸੇਮ ਏਕ ਸੋ ਆਹੀ ਪਰ ਜੀ ਕਹਿੰਦੇ ਨੇ, ਦੋਮ ਨਾ ਸੇਮ ਮਤਲਬ ਕਿ ਨਾ ਉਹ ਇੱਕ ਪਰਮੇਸ਼ਰ, ਦੋਮ ਦੂਜਾ, ਸੇਮ ਤੀਜਾ। ਕਹਿੰਦੇ ਉਹਦਾ ਨਾ ਤਾਂ ਕੋਈ ਵਜ਼ੀਰ ਰੱਖਿਆ ਹੋਇਆ ਅੱਗੇ, ਨਾ ਕੋਈ ਹੋਰ ਹੈ, ਨਾ ਦੋਮ ਨਾ ਸੇਮ ਨਾ ਦੂਜਾ ਨਾ ਤੀਜਾ, ਉਹਦੇ 'ਚ ਹੋਰ ਕੁਛ ਨਹੀਂ, ਉਹ ਇਕੱਲਾ ਹੀ ਇਕੱਲਾ। ਉਹ ਜਦੋਂ ਕੁਛ ਕਰਦਾ ਤਾਂ ਆਪ ਹੀ ਕਰਦਾ, ਕਿਸੇ ਦੀ ਸਲਾਹ ਵੀ ਨਹੀਂ ਲੈਂਦਾ, ਨਾ ਉਹਨੂੰ ਸਲਾਹ ਦੇ ਹੀ ਸਕਦਾ। ਸਤਿਗੁਰੂ ਕਹਿੰਦੇ ਨੇ ਇੰਨੀਆਂ ਪੰਗਤੀਆਂ ਵਿੱਚ ਤੁਹਾਨੂੰ ਦੱਸਿਆ ਹੈ ਕਿ ਉਹ ਪਰਮਾਤਮਾ ਨੂੰ ਜੇ ਭਾਵੇ, ਦੋਹਾਂ ਸਿਰਿਆ ਕਾ ਆਪ ਸੁਆਮੀ, ਲੋਕ ਪ੍ਰਲੋਕ ਗੁਰਮੁਖ ਮਨਮੁਖ ਦੇਵਤਾ ਦੈਂਤ ਰਾਤ ਦਿਨ ਚੰਗਾ ਬੁਰਾ ਛੋਟਾ ਵੱਡਾ ਦੋਨਾਂ ਸਿਰਿਆਂ ਦਾ, ਸੱਤਰ ਅੰਗ ਤੇ ਜਾ ਕੇ ਮੁਸ਼ਕਲ ਅੱਤ ਬਣਿਆ ਪੰਜਵੇਂ ਪਾਤਸ਼ਾਹ ਸ਼ਬਦ, ਉਹ 'ਚ ਵੀ ਅਖੀਰ 'ਤੇ ਇਹੀ ਲਿਖਿਆ, ਦੋਹਾਂ ਸਿਰਿਆ ਕਾ ਖਸਮ ਆਪ ਅਵਰ ਨਾ ਦੂਜਾ ਠਾਉ, ਸਤਿਗੁਰ ਤੁੱਠੇ ਪਾਈਆ ਨਾਨਕ ਸੱਚਾ ਨਾਉ, ਉਹ ਦੋਨਾਂ ਸਿਰਿਆਂ ਦਾ ਮਾਲਕ ਆਪ ਹੀ ਹੈ। ਜੇ ਆਪਾਂ ਕਹੀਏ ਉਹਨੇ ਬਣਾਈ ਕੀ ਦੋ ਨੀਆਂ ਦੁਨੀਆਂ, ਦੋ ਨੀਆਂ ਜੰਮਣ ਤੇ ਮਰਨ ਦੀ, ਮਨਮੁਖ ਤੇ ਗੁਰਮੁਖ ਦੀ, ਦੁੱਖ ਤੇ ਸੁੱਖ ਦੀ, ਦੋਨਾਂ ਸਿਰਿਆਂ ਦਾ ਆਪ ਹੀ ਮਾਲਕ ਹੈ ਉਹ। ਜੇ ਅੱਜ ਤੁਹਾਨੂੰ ਸੁੱਖ ਹੈ, ਦੁੱਖ ਵੀ ਉਹ ਦੇਣ ਵਾਲਾ ਆਪ ਹੀ ਹੈ। ਜੇ ਅੱਜ ਤੁਹਾਨੂੰ ਦੁੱਖ ਹੈ ਤਾਂ ਸੁੱਖ ਵੀ ਉਸੇ ਨਹੀਂ ਦੇਣਾ, ਫਿਰ ਵੀ ਉੱਥੇ ਹੀ ਪੁਕਾਰ ਕਰੋ, ਉਸੇ ਦੇ ਅੱਗੇ ਬੇਨਤੀ ਕਰੋ, ਮਾਲਕ ਤੇਰੇ ਹੱਥ 'ਚ ਹੈ ਸਾਰਾ ਕੁਛ। ਖੇਲੈ ਬਿਗਸੈ ਅੰਤਰ ਜਾਮੀ, ਅੰਤਰ ਹੁੰਦਾ ਅੰਦਰ ਦੀ, ਜਾਮੀ ਹੁੰਦਾ ਜਾਣਨ ਵਾਲਾ ਜੋ ਪਰਮਾਤਮਾ ਹੈ, ਆਪ ਹੀ ਸੰਸਾਰ ਦੀ ਖੇਡ ਨੂੰ ਦੇਖ ਕੇ ਖੁਸ਼ ਹੋ ਰਿਹਾ ਹੈ। ਖੇਲ ਖੇਲ ਅਖੇਲ ਖੇਲ ਅੰਤ ਕੋ ਫਿਰ ਏਕ ਹੈ, ਉਹ ਆਵੇ ਅੰਦਰ ਬੈਠਾ ਆਪਣੇ ਸਾਰਿਆਂ ਦੇ ਹਿਰਦਿਆਂ 'ਚ ਬੈਠਾ। ਕਹਿੰਦੇ ਕਰ ਆਸਣ ਡਿੱਠੋ ਚਾਓ, ਆਸਾ ਦੀਵਾਰ 'ਚ ਆਉਂਦਾ, ਕਰ ਆਸਣ ਡਿੱਠੋ ਚਾਓ, ਅੰਦਰ ਆਸਣ ਲਾ ਕੇ ਸਾਰੇ ਨੇ ਆਪਣੇ ਬੈਠਾ, ਆਪ ਵੀ ਦੇਖੀ ਜਾਂਦਾ, ਆਪਾਂ ਜਿਹਨਾਂ ਅੱਖਾਂ ਨਾਲ ਦੇਖਦੇ ਹਾਂ ਇਹਨਾਂ ਵਿੱਚੋਂ ਹੀ ਉਹ ਵੀ ਦੇਖਦਾ, ਕਿਉਂਕਿ ਉਹਦੀ ਜੋਤ ਕੰਮ ਕਰ ਰਹੀ ਹੈ ਅੰਦਰ ਨਾਲ, ਜਿਵੇਂ ਰੈੱਡ ਲਾਈਟ ਦੇ ਉੱਤੇ ਹੀ ਕੈਮਰਾ ਲੱਗਿਆ ਹੁੰਦਾ, ਕਈ ਜਗ੍ਹਾ ਤਾਂ ਉਹਦੇ ਵਿੱਚ ਹੀ ਅੱਜ ਕੱਲ੍ਹ ਫਿੱਟ ਕਰਨ ਲੱਗ ਪਏ, ਉਹ ਦਿਖਦਾ ਹੀ ਨਹੀਂ ਇੱਥੇ ਕੈਮਰਾ ਲੱਗਿਆ ਹੋਇਆ। ਇਸੇ ਤਰ੍ਹਾਂ ਹੀ ਜਿਵੇਂ ਆਪਣੀਆਂ ਅੱਖਾਂ ਕੰਮ ਕਰਦੀਆਂ, ਇਹਦੇ ਵਿੱਚ ਹੀ ਉਹਦੀਆਂ ਅੱਖਾਂ ਵੀ ਲੱਗੀਆਂ ਨਾਲ, ਉਹ ਕਹਿੰਦਾ ਤੂੰ ਦੇਖਦਾ ਤਾਂ ਮੈਂ ਵੀ ਦੇਖ ਰਿਹਾ, ਕਿਉਂਕਿ ਮੇਰੀ ਜੋਤ ਹੀ ਤਾਂ ਤੈਨੂੰ ਦਿਖਾ ਰਹੀ ਸਾਰਾ ਕੁਛ। ਆਪਾਂ ਹਿਰਦੇ ਦੇ ਅੰਦਰ ਸੋਚਦੇ ਹਾਂ ਤਾਂ ਉਹ ਵੀ ਅੰਦਰ ਹੀ ਬੈਠਾ ਸੋਚਦਾ, ਦੇਖਦਾ ਕੀ ਮੈਂ ਸੋਚ ਰਿਹਾ, ਅੱਗੋਂ ਦੇਖਾ ਪਿੱਛੋਂ ਦੇਖਾ, ਤੁਝ ਤੇ ਕਹਾਂ ਛੁਪਾਵੈ। ਬੰਦਾ ਤਾਂ ਬੜਾ ਚਲਾਕ ਹੈ, ਕਹਿੰਦੇ ਕਿਸੇ ਦੇਖਿਆ ਹੀ ਨਹੀਂ ਗਾ, ਉਹ ਕਹਿੰਦਾ ਮੈਂ ਤਾਂ ਅੰਦਰ ਹੀ ਬੈਠਾ, ਉਹ ਮੇਰਾ ਕੈਮਰਾ ਤੇਰੀਆਂ ਅੱਖਾਂ 'ਚ ਲੱਗਿਆ ਹੋਇਆ, ਉਹ ਸਾਰਾ ਨੋਟ ਹੋ ਰਿਹਾ ਤੇਰਾ, ਇੱਕ ਇੱਕ ਤੇਰੀ ਗੱਲ ਸੋਚੀ ਹੋਈ ਵੀ ਉਹਦੇ ਕੋਲ ਪਹੁੰਚ ਜਾਂਦੀ ਹੈ, ਬੋਲੀ ਹੋਈ ਵੀ ਪਹੁੰਚ ਜਾਂਦੀ ਹੈ, ਦੇਖੀ ਹੋਈ ਵੀ ਪਹੁੰਚ ਜਾਂਦੀ ਹੈ, ਸੁਣੀ ਹੋਈ ਵੀ ਗੱਲ ਉਹਦੇ ਤੱਕ ਪਹੁੰਚ ਜਾਂਦੀ ਹੈ। ਅੱਜ ਅਸੀਂ ਕੀ ਸੁਣਿਆ, ਕੀ ਦੇਖਿਆ, ਕੀ ਬੋਲਿਆ, ਕੀ ਸੋਚਿਆ, ਹਰ ਗੱਲ ਉਹਨੂੰ ਪਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੂੰ ਤਾਂ ਖੇਲਦਾ, ਵਿਕਸਦਾ, ਖੁਸ਼ ਹੁੰਦਾ, ਵੇਖੈ ਵਿਕਸੈ ਕਰ ਵਿਚਾਰ, ਨਾਨਕ ਕਥਨਾ ਕਰੜਾ ਸਾਰ, ਜੋ ਭਾਵੈ ਸੋ ਕਾਰ ਕਰਾਵੈ, ਜੋ ਉਹਨੂੰ ਭਾਉਂਦਾ ਉਹੀ ਸਾਤੋਂ ਕਰਵਾਉਂਦਾ ਹੈ। ਇਸ ਪੰਕਤੀ ਨੂੰ ਲੈ ਕੇ ਬਹੁਤ ਸਾਰੇ ਬੰਦੇ ਬੜੀਆਂ ਗੱਲਾਂ ਕਰਦੇ ਨੇ, ਇਹ ਤਾਂ ਦੇਖੋ ਜੀ ਪਰਮਾਤਮਾ ਨੇ ਕਰਾਇਆ, ਮੈਂ ਕਿਹੜਾ ਆਪ ਕਰਨਾ, ਸ਼ਰਾਬੀ ਜ਼ਿਆਦਾ ਕਹਿੰਦੇ ਆ ਗੱਲਾਂ ਗਲਤ ਕਰਨ ਵਾਲੇ, ਦੇਖੋ ਜੀ ਇਹ ਤਾਂ ਪਰਮੇਸ਼ਰ ਦੇ ਹੁਕਮ 'ਚ ਹੈ।
ਸੋ ਜਿਵੇਂ ਕੋਈ ਮਾਤਾ ਆਪਣੇ ਬੱਚੇ ਲੈ ਗਈ ਮਹਾਂਪੁਰਸ਼ਾਂ ਕੋਲ 18-20 ਸਾਲ ਦਾ ਵਿਗੜ ਗਿਆ, ਜਿਵੇਂ ਅੱਜ ਕੱਲ੍ਹ ਨਿਆਣੇ ਵਿਗੜ ਜਾਂਦੇ, ਚੋਰੀ ਕਰਨ ਲੱਗ ਪਿਆ, ਕਹਿੰਦੇ ਮਹਾਰਾਜ ਇਹਨੂੰ ਸਮਝਾਓ। ਉਹ ਬਹੁਤ ਤੇਜ਼ ਬੰਦਾ ਸੀ, ਸ਼ਾਤਰ ਦਿਮਾਗ, ਕਹਿੰਦੇ ਭਾਈ ਕਾਕਾ ਚੋਰੀ ਨਹੀਂ ਕਰੀ ਦੀ ਹੁੰਦੀ। ਉਹ ਅੱਗਿਓਂ ਪਤਾ ਜੇ ਧਾਰਮਿਕ ਬੰਦੇ ਨੂੰ ਬੰਦਾ ਮਿਲ ਜਾਏ ਨਾ, ਧਾਰਮਿਕ ਗੱਲ ਸ਼ੁਰੂ ਕਰ ਦਿੰਦਾ, ਕਹਿੰਦਾ ਮਹਾਰਾਜ ਨਾਲੇ ਤੁਸੀਂ ਕਹਿੰਦੇ ਹੋ ਕਰੇ ਕਰਾਵੇ ਆਪੇ ਆਪ, ਬਈ ਇਹ ਤਾਂ ਰੱਬ ਹੀ ਕਰਾਉਂਦਾ ਚੋਰੀ, ਮੈਂ ਕਿਹੜਾ ਆਪ ਕਰਨਾ। ਮਹਾਂਪੁਰਸ਼ ਕਹਿੰਦੇ ਮਾਤਾ ਇਹਨੂੰ ਲੈ ਜਾ, ਇਹਨੇ ਨਹੀਂ ਸਮਝਣਾ, ਇੱਦਾਂ ਕੋਈ ਨਹੀਂ ਟਾਈਮ ਆ ਜਾਣਾ ਹੈ ਅਤੇ ਵੀ ਫਿਰ ਇਹਨੂੰ ਰੱਬ ਆਪ ਹੀ ਦਿਖਾ ਦੂਗਾ, ਹੁਣ ਅਸੀਂ ਵੀ ਅਰਦਾਸ ਕਰਦੇ ਹਾਂ। ਮਹੀਨਾ ਕੁ ਲੰਘਿਆ ਅਤੇ ਚੌਂਕ ਦੇ ਵਿੱਚ ਮਹਾਂਪੁਰਖਾਂ ਦਾ ਜਿੱਥੇ ਸਥਾਨ ਸੀ ਚੌਂਕ ਦੇ ਵਿੱਚ ਬੜੀ ਭੀੜ ਇਕੱਠੀ ਹੋਈ। ਪੁਲਿਸ ਵਾਲੇ ਕੋਈ ਬੰਦੇ ਨੂੰ ਲੰਮਾ ਪਾ ਕੇ ਕੁੱਟ ਰਹੇ, ਮਹਾਂਪੁਰਖ ਵੀ ਦੇਖਣਗੇ ਕੀ ਗੱਲ ਹੋ ਗਈ। ਉਹ ਮੁੰਡੇ ਨੇ ਦੇਖ ਲਿਆ ਮਹਾਂਪੁਰਖ ਆ ਗਏ, ਬਾਬਾ ਜੀ ਮੈਨੂੰ ਬਚਾਓ ਮੈਨੂੰ ਬਚਾਓ, ਕਹਿੰਦਾ ਮੈਨੂੰ ਪੁਲਿਸ ਵਾਲੇ ਕੁੱਟ ਰਹੇ ਆ। ਕਹਿੰਦਾ ਉਹੀ ਪੰਕਤੀ ਪੜ੍ਹ, ਕਹਿ ਵੀ ਹੁਕਮ ਵਿੱਚ ਹੈ ਇਹ, ਉਹ ਚੋਰੀ ਜੇ ਹੁਕਮ 'ਚ ਕਰਾਉਂਦਾ ਫਿਰ ਕੁੱਟਦਾ ਵੀ ਆਪਣੇ ਹੁਕਮ ਵਿੱਚ ਹੀ ਹੈ ਭਾਈ। ਖੇ ਬਸ ਨਾਨਕ ਹੁਕਮ ਹੈ ਜੇ ਪੁੱਛੇ ਤਾਂ ਹੋ ਮੈਂ ਕਹਿ ਨਾ ਕੋਈ। ਜੇ ਇਨਸਾਨ ਉਹਦੇ ਹੁਕਮ ਨੂੰ ਸਮਝਣਾ ਸ਼ੁਰੂ ਕਰ ਦੇਵੇ, ਇਹਦੇ ਉੱਤੇ ਵੀ ਕਾਫ਼ੀ ਮਿਹਨਤ ਪੈਂਦੀ ਆ, ਮਿਹਨਤ ਲੱਗਦੀ ਆ ਕਿ ਇਨਸਾਨ ਉਹਦੇ ਹੁਕਮ ਨੂੰ ਸਮਝਣਾ ਸ਼ੁਰੂ ਕਰ ਦੇਵੇ। ਜੋ ਭਾਵੈ ਸੋ ਕਾਰ ਕਰਾਵੈ, ਜੋ ਉਹਨੂੰ ਪਾਉਂਦਾ ਉਹੀ ਕਰਾਉਂਦਾ, ਔਰ ਆਪਾਂ ਨੂੰ ਪਤਾ ਹੈ ਕਿ ਉਹ ਕਰਾਉਂਦਾ ਇਸ ਤਰ੍ਹਾਂ, ਇਹ ਗੱਲ ਗਲਤ ਹੈ, ਇੰਨਾ ਕੁ ਤਾਂ ਪਤਾ ਹੀ ਹੁੰਦਾ ਸਾਰਿਆਂ ਨੂੰ, ਚੋਰ ਨੂੰ ਵੀ ਪਤਾ ਹੈ, ਸ਼ਰਾਬੀ ਨੂੰ ਵੀ ਪਤਾ ਹੈ ਗਲਤ ਗੱਲ ਹੈ, ਹੋਰ ਲੋਕਾਂ ਨੂੰ ਵੀ ਪਤਾ ਹੈ, ਪਰ ਉਹਦਾ ਇੱਕ ਇਲਾਜ ਕੀ ਸੋਚਣਾ ਹੈ। ਇਹਦੇ ਵਿੱਚ ਵੀ ਇੱਕ ਹੋਰ ਭਾਵ ਹੈ ਕਿ ਉਹਦੇ ਕੋਲ ਫਿਰ ਆ ਕੇ ਉਹਨੂੰ ਬੇਨਤੀ ਕਰ ਲਓ। ਮਹਾਰਾਜ ਜਿਵੇਂ ਬਾਬਾ ਨਾਨਕ ਸਿੰਘ ਜੀ ਕਲੇਰਾਂ ਵਾਲੇ ਅਰਦਾਸ ਕਰਦੇ ਸੀ ਨਾ, ਮਹਾਰਾਜ ਜੋ ਆਪ ਨੂੰ ਪਾਉਂਦਾ ਉਹੀ ਕਰਾਇਓ, ਜੋ ਨਹੀਂ ਪਾਉਂਦਾ ਉਹ ਨਾ ਕਰਾਇਓ, ਕਿਰਪਾ ਕਰਿਓ। ਬੇਨਤੀ ਕਰਨੀ, ਮਹਾਰਾਜ ਸਾਨੂੰ ਕਿਰਪਾ ਕਰੋ, ਅਸੀਂ ਗਲਤ ਪਾਸੇ ਤੁਰ ਰਹੇ ਹਾਂ, ਸਾਨੂੰ ਚੰਗੇ ਪਾਸੇ ਲਾ ਦਿਓ, ਮਿਹਰ ਕਰ ਦਿਓ। ਆਪਣਾ ਫਰਜ਼ ਹੈ ਬੇਨਤੀਆਂ ਕਰਨ ਦਾ, ਮਹਾਰਾਜ ਅਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਸਕਦੇ, ਤੁਸੀਂ ਕਿਰਪਾ ਕਰੋ। ਮੈਨੂੰ ਪਤਾ ਮਹਾਰਾਜ ਮੈਂ ਬਾਣੀ ਨਹੀਂ ਪੜ੍ਹਦਾ, ਮੇਰਾ ਮਨ ਨਹੀਂ ਕਰਦਾ, ਪਰ ਜੇ ਤੁਸੀਂ ਕਿਰਪਾ ਕਰਦੇ ਹੋ ਤਾਂ ਮੇਰਾ ਮਨ ਬਾਣੀ ਪੜ੍ਹਨ ਲੱਗ ਜਾਵੇ, ਮੇਰਾ ਮਨ ਜੁੜ ਜਾਵੇ, ਮੇਰਾ ਮਨ ਸੇਵਾ ਨੂੰ ਕਰੇ। ਆ ਕੇ ਇਲਾਜ ਵੀ ਕਰਾ ਸਕਦੇ ਹਾਂ, ਬੇਨਤੀਆਂ ਵੀ ਕਰ ਸਕਦੇ ਹਾਂ। ਨਾਨਕ ਦ੍ਰਿਸ਼ਟੀ ਅਵਰ ਨਾ ਆਵੈ, ਉਹ ਤੋਂ ਬਿਨਾਂ ਸਾਨੂੰ ਹੋਰ ਕੋਈ ਨਜ਼ਰ ਨਹੀਂ ਆਉਂਦਾ। ਕਹਿੰਦੇ ਗੁਰੂ ਅਰਜਨ ਦੇਵ ਜੀ ਕਹਿੰਦੇ ਮੈਨੂੰ ਤਾਂ ਉਹ ਸਾਰਿਆਂ ਵਿੱਚ ਆਪ ਹੀ ਦੇਖਦਾ, ਕਹਿੰਦੇ ਮੇਰੀ ਨਿਗਾਹ ਨਾਲ ਦੇਖੋ। ਇਹ ਤਾਂ ਹੁਣ ਆਪਣੀ ਆਪਣੀ ਨਿਗਾਹ ਹੈ, ਉਹਨਾਂ ਦੀ ਆਪਣੀ ਨਿਗਾਹ ਹੈ, ਸਾਡੀ ਆਪਣੀ ਨਿਗਾਹ ਹੈ। ਇਹ ਤਾਂ ਆਪਾਂ ਨੂੰ ਜਿੰਨੀ ਜਿੰਨੀ ਕਿਸੇ ਬੱਚੇ ਦੀ ਦੇਖੋ, ਸੋਚ ਆਪਣੀ ਹੁੰਦੀ ਆ, ਅਨਪੜ੍ਹ ਦੀ ਆਪਣੀ ਹੈ, ਪੜ੍ਹੇ ਲਿਖੇ ਦੀ ਆਪਣੀ ਹੈ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੈ, ਮਹਾਂਪੁਰਸ਼ਾਂ ਦੀ ਆਪਣੀ ਹੈ, ਸਤਿਗੁਰਾਂ ਦੀ ਆਪਣੀ ਹੈ। ਪਰਮੇਸ਼ੁਰ ਅਤੇ ਸਤਿਗੁਰ ਵੱਖਰੇ ਵੱਖਰੇ ਨਹੀਂ ਹੈ। ਗੁਰਦੇਵ ਸਤਿਗੁਰ ਪਾਦ ਹਮ ਪਰਮੇਸ਼ੁਰ, ਗੁਰਦੇਵ ਨਾਨਕ ਹਰ ਨਮਸਕਾਰ, ਗੁਰੂ ਨਾਨਕ ਦੇਵ ਗੋਬਿੰਦ ਰੂਪ। ਮਹਾਰਾਜ ਜੀ ਕਹਿੰਦੇ ਨੇ ਉਹ ਸਾਨੂੰ ਤਾਂ ਸਾਰਿਆਂ ਵਿੱਚ ਬੈਠਾ ਨਜ਼ਰ ਆ ਰਿਹਾ, ਉਹ ਕਿਰਿਆ ਆਪ ਨਹੀਂ ਕਰਦਾ। ਇਹ ਚੀਜ਼ ਕਿਸੇ ਵੀ ਚੀਜ਼ ਵਿੱਚ ਸੈੱਲ ਪਾਇਆ ਆਪਾਂ ਨੇ, ਹੁਣ ਫੋਨ ਹੀ ਹੈ, ਫੋਨ ਦੇ ਵਿੱਚ ਬੈਟਰੀ ਕੰਮ ਕਰ ਰਹੀ ਹੈ। ਹੁਣ ਜੇ ਤੁਸੀਂ ਫੋਨ ਔਨ ਕਰਕੇ ਕਿਸੇ ਬੰਦੇ ਨੂੰ ਗਾਲਾਂ ਕੱਢਣ ਲੱਗ ਜਾਓ, ਤੁਸੀਂ ਬੈਟਰੀ ਨੂੰ ਕੁੱਟਣ ਲੱਗ ਜਾਓ, ਬੈਟਰੀ ਨੇ ਕੀਤਾ, ਫੋਨ ਨੇ ਕੀਤਾ, ਨਹੀਂ ਇਹ ਜੀਵ ਨੇ ਕੀਤਾ, ਗਲਤੀ ਤੇਰੀ ਆ। ਸਤਿਗੁਰੂ ਕਹਿੰਦੇ ਮੈਂ ਆਪਣੀ ਜਿਹੜੀ ਮੇਰੇ ਤਾਕਤ ਸੀ, ਜਿਹੜੀ ਜ਼ੋਰ ਸੀ ਤੇਰੇ ਅੰਦਰ, ਮੈਂ ਰੱਖ ਦਿੱਤੀ ਇੱਕ ਬੈਟਰੀ ਦੀ ਤਰ੍ਹਾਂ। ਅੱਗੇ ਤੇਰੇ ਸਰੀਰ ਨੇ ਐਕਸ਼ਨ ਕਰਨਾ, ਤੇਰੀ ਬੁੱਧੀ ਨੇ ਕਰਨਾ, ਤੇਰੀ ਅੱਖਾਂ ਨੇ ਕਰਨਾ। ਤੂੰ ਸਹੀ ਗੱਲ ਕਰੇਗਾ, ਸਹੀ ਐਕਸ਼ਨ ਕਰੇਗਾ ਤਾਂ ਤੇਰਾ ਪਾਰ ਉਤਾਰਾ ਹੋ ਜਾਵੇਗਾ। ਤੂੰ ਗਲਤ ਕੰਮ ਕਰੇਗਾ ਮੇਰੀ ਜੋਤ ਨੂੰ ਲੈ ਕੇ ਤਾਂ ਤੇਰਾ ਬੁਰਾ ਹਾਲ ਹੋ ਜਾਵੇਗਾ। ਉਹ ਨਹੀਂ ਕਹਿੰਦਾ ਗਲਤ ਕੰਮ ਕਰ, ਤਾਂ ਆਪਾਂ ਦੇਖਣਾ। ਫਿਰ ਨਾਲ ਗਾਈਡੈਂਸ ਵੀ ਦਿੱਤੀ ਹੋਈ ਹੈ, ਜਿਵੇਂ ਕਿਸੇ ਵੀ ਚੀਜ਼ ਨੂੰ ਆਪਾਂ ਬਾਜ਼ਾਰ 'ਚੋਂ ਇਲੈਕਟ੍ਰੋਨਿਕਸ ਕੋਈ ਚੀਜ਼ ਲੈਂਦੇ ਹਾਂ, ਉਹਦੇ ਨਾਲ ਬੁੱਕਲੈਟ ਨਾਲ ਮਿਲਦੀ ਹੈ, ਸਾਰੀਆਂ ਹਦਾਇਤਾਂ ਦਿੱਤੀਆਂ ਹੁੰਦੀਆਂ ਨੇ, ਆਹ ਕਰਨਾ ਇੱਦਾਂ ਕਰਨਾ ਹੈ। ਜੇ ਬੰਦਾ ਉਹ ਤੋਂ ਦੇਖ ਕੇ ਵੀ ਨਾ ਸਮਝੇ, ਸਤਿਗੁਰੂ ਕਹਿੰਦੇ ਵੀ ਬਾਣੀ ਵਿੱਚ ਸਾਰਾ ਕੁਛ ਲਿਖ ਕੇ ਤੁਹਾਨੂੰ ਦੱਸ ਦਿੱਤਾ ਵੀ ਆਹ ਕੰਮ ਇੱਦਾਂ ਕਰਨਾ, ਆਹ ਨਹੀਂ ਕਰਨਾ, ਆਹ ਖਾਣਾ ਆਹ ਨਹੀਂ ਖਾਣਾ,
ਤੁਹਾਨੂੰ ਮੈਂ ਸਾਰਾ ਕੁਝ ਦੱਸਿਆ, ਕਥਾ ਵਿੱਚ ਦੱਸਿਆ, ਕੀਰਤਨ ਵਿੱਚ ਦੱਸਿਆ, ਤੈਨੂੰ ਚੰਗੀ ਭਲੀ ਅੰਦਰ ਵੀ ਸੋਝੀ, ਤੇਰੀ ਆਤਮਾ ਨੂੰ ਸਭ ਪਤਾ। ਹਰ ਬੰਦਾ ਕਿਉਂ ਸਾਨੂੰ ਆ ਕੇ ਪੁੱਛਦਾ? ਕੋਈ ਬੰਦਾ ਮੈਨੂੰ ਪੁੱਛਦਾ ਜੀ ਇਹ ਮੀਟ ਖਾਣਾ ਚਾਹੀਦਾ, ਆਂਡਾ ਖਾਣਾ ਚਾਹੀਦਾ। ਮੈਂ ਕਿਹਾ ਇਹ ਤੈਨੂੰ ਤਾਂ ਪੁੱਛਣ ਦੀ ਲੋੜ ਪਈ ਕਿ ਤੇਰੀ ਆਤਮਾ ਅੰਦਰੋਂ ਨਾ ਮੰਨਦੀ ਨਹੀਂ, ਅਸਲ ਵਿੱਚ ਪੁਕਾਰ ਕਰਦੀ ਹੈ। ਫਿਰ ਤੂੰ ਪੈ ਜਾਂਦਾ ਦੁੱਧ ਦਾ ਵਿੱਚ, ਫਿਰ ਤੂੰ ਪੁੱਛਦਾ, ਹੋਰ ਨਾ ਕੋਈ ਗੱਲ ਪੁੱਛ ਲਈ ਮੈਨੂੰ। ਜਦੋਂ ਵੀ ਸਾਡੇ ਅੰਦਰ ਕੋਈ ਗਲਤ ਗੱਲ ਆਉਂਦੀ ਹੈ ਤਾਂ ਸਾਡੀ ਆਤਮਾ ਸਾਨੂੰ ਅੰਦਰੋਂ ਪੁਕਾਰਦੀ ਹੈ।